ਸਾਨੂੰ ਤਕਰੀਬਨ ਘੱਟੋ ਘੱਟ ਜੇ ਦੇਖਿਆ ਜਾਵੇ 100 ਸਾਲ ਤੋਂ ਉੱਪਰ ਹੋ ਗਏ ਜਦੋਂ ਫਸਟ ਆਪਣੀ ਏਸ਼ੀਅਨ ਕਮਿਊਨਿਟੀ ਇੱਥੇ ਯੂਕੇ ਦੇ ਵਿੱਚ ਆਈ ਸੀਗੀ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ। ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ, ਮੈਂ ਸਪਾਤ ਜਾਲੀ ਹਮੇਸ਼ਾ ਦੀ ਤਰ੍ਹਾਂ ਤੁਹਾਡਾ ਸਵਾਗਤ ਹੈ ਮਲੇਟ ਸ਼ੋ। ਅਗਰ ਤੁਸੀਂ ਯੂਕੇ ਦੇ ਵਿੱਚ ਜਾਂ ਕਿਤੇ ਵੀ ਦੁਨੀਆ ਦੇ ਕੋਨੇ 'ਚ ਬੈਠੇ ਦੇਖਦੇ ਪਏ ਹੋ, ਤੁਹਾਡਾ ਸਵਾਗਤ ਕਰਦੇ ਹਾਂ ਦਿਲ ਦੀ ਗਹਿਰਾਈਆਂ ਦੇ ਵਿੱਚ। ਮੈਂ ਹਮੇਸ਼ਾ ਹਰ ਦਫਾ ਜਦੋਂ ਸ਼ੋ ਓਪਨ ਕਰਦਾ ਮੇਰੀ ਕੋਸ਼ਿਸ਼ ਹੁੰਦੀ ਹੈ ਇੰਟੈਲੈਕਚੁਅਲ ਗੈਸਟ ਲੈ ਕੇ ਆਵਾਂ। ਸਾਨੂੰ ਤਕਰੀਬਨ ਘੱਟੋ ਘੱਟ ਜੇ ਦੇਖਿਆ ਜਾਵੇ 100 ਸਾਲ ਤੋਂ ਉੱਪਰ ਹੋ ਗਏ ਜਦੋਂ ਫਸਟ ਆਪਣੀ ਏਸ਼ੀਅਨ ਕਮਿਊਨਿਟੀ ਇੱਥੇ ਯੂਕੇ ਦੇ ਵਿੱਚ ਆਈ ਸੀਗੀ। 1920-30 ਦੇ ਵਿੱਚ ਤੁਸੀਂ ਗੱਲ ਕਰ ਲਓ। ਬਟ ਦੇयर वर ਵੈਰੀ ਫਿਊ ਹੂ ਕੇਮ ਇਟਾਲੀਆ, ਐਕਸੈਪਸ਼ਨਲ ਫਿਊ। ਬੜਾ ਮੁਸ਼ਕਿਲ ਸੀ ਉਸ ਜ਼ਮਾਨੇ ਦੇ ਵਿੱਚ, ਹਰ ਤਰੀਕੇ ਦੇ ਨਾਲ ਪੈਸਾ ਘੱਟ ਸੀਗਾ, ਮੁਲਕ ਦੀ ਨੌਲੇਜ ਨਹੀਂ ਸੀਗੀ, ਮਕਾਨ ਨਹੀਂ ਸੀ, ਨੌਕਰੀਆਂ ਨਹੀਂ ਸੀਗੀ। ਐਂਡ ਜਦੋਂ ਸਾਡੇ ਜਾਸਤੀ, ਜੇ ਮੈਂ ਗੱਲ ਕਰਾਂ, ਮੈਂ ਇੱਦਾਂ ਡਿਸਕ੍ਰਿਮੀਨੇਟ ਨਹੀਂ ਕਰਦਾ, ਜਦੋਂ ਈਸਟ ਅਫਰੀਕਾ ਤੋਂ ਸਾਡੇ ਲੋਕ ਆਏ ਸਪੈਸ਼ਲੀ 60 ਤੇ 70 ਦੇ ਵਿੱਚ, ਥੋੜ੍ਹੇ ਬਹੁਤੇ ਕਿਉਂਕਿ ਗੋਰਿਆਂ ਦੇ ਨਾਲ ਕੰਮ ਕਰਦੇ ਸੀਗੇ, ਦੇ ਵਰ ਮੋਰ ਡੇਅਰਿੰਗ, ਤੇ ਦੋਜ਼ ਆਰ ਦ ਪੀਪਲ ਐਕਚੁਅਲੀ ਫੌਟ ਥਰੂ ਐਂਡ ਮੇਡ ਦੇਅਰ ਲਾਈਫ ਇਨ ਟੂ ਦ ਵੈਸਟਰਨ ਕੰਟਰੀ ਦੇ ਵਿੱਚ। ਚਲੋ ਮੈਂ ਬਹੁਤਾ ਨਹੀਂ ਕਹਿੰਦਾ, ਅੱਜ ਮੇਰੇ ਪਾਸ ਨਾ ਗੈਸਟ ਹੈਗੇ ਨੇ ਜਿਨ੍ਹਾਂ ਨੇ 70 ਦੇ ਵਿੱਚ ਬੜਾ ਨਾਮ ਬਣਾਇਆ ਸੀਗਾ। ਇੱਕ ਸਰਦਾਰ ਕਹਿੰਦੇ, ਜਦੋਂ ਤੁਸੀਂ ਦੇਖਦੇ ਹੋ 1.25 ਲੱਖ ਦੇ ਵਿੱਚ ਇੱਕ ਸਰਦਾਰ ਦਿਖਾਈ ਦਿੰਦਾ, ਅਤੇ ਇਹ ਲੈਗੇਸੀ ਟੁੱਟਣੀ ਨਹੀਂ ਚਾਹੀਦੀ। ਦੈਟਸ ਵਾਈ ਆਈ ਬ੍ਰਿੰਗ ਦਿਸ ਪੀਪਲ ਬੈਕ ਅਗੇਨ। ਉਹ ਰਿਟਾਇਰ ਹੋ ਗਏ ਨੇ ਹੁਣ, ਬਹੁਤ ਇੰਟਰਸਟ ਨਹੀਂ ਕਰਦੇ, ਪਰ ਥੋੜ੍ਹਾ ਬਹੁਤਾ ਸ਼ੌਂਕ ਰੱਖਦੇ ਨੇ, ਲੇਕਿਨ ਹੀ ਹੈਜ਼ ਮੇਡ ਅ ਨੇਮ ਫॉर ਦ ਕਮਿਊਨਿਟੀ ਐਂਡ ਦਿਸ ਇਜ਼ ਵਾਈ ਹੀ ਇਜ਼ ਹੇਅਰ ਟੂਡੇ। ਜਿੰਨੇ ਵੀ ਤੁਸੀਂ ਯੰਗਸਟਰ ਘਰ ਬੈਠੇ ਹੋ, ਪਲੀਜ਼ ਤੁਸੀਂ ਦੇਖੋ ਕਿ ਤੁਹਾਡੇ ਮਾਂ ਪਿਓ, ਤੁਹਾਡੇ ਰਿਸ਼ਤੇਦਾਰਾਂ ਨੇ ਕੀ ਕੁਝ ਕੀਤਾ ਕੰਟਰੀ ਦੇ ਵਿੱਚ ਆਪਣੀ ਕਮਿਊਨਿਟੀ ਦਾ ਨਾਮ ਰੋਸ਼ਨ ਕਰਨ ਦੇ ਵਿੱਚ। ਚਲੋ ਮੈਂ ਬਹੁਤਾ ਟਾਈਮ ਨਹੀਂ ਲੈਂਦਾ, ਆਪਣੀ ਗੈਸਟ ਨੂੰ ਇੰਟਰੋਡਿਊਸ ਕਰਕੇ ਅਸੀਂ ਸ਼ੋਅ 'ਤੇ ਲੈ ਕੇ ਜਾਂਦੇ ਹਾਂ। ਮੇਰੇ ਨਾਲ ਹੈਗੇ ਸਰਦਾਰ ਰਗਬੀਰ ਸਿੰਘ ਮਹਾਜਨ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਥੈਂਕ ਯੂ ਸੋ ਮਚ। ਮੈਂ ਕਹਿਣਾ ਭੁੱਲ ਗਿਆ, ਮਿਸਟਰ ਮਹਾਜਨ MB, ਜੋ ਕੰਮ ਕੀਤੇ MB ਮਿਲਿਆ, ਉਹ 'ਤੇ ਸ਼ੋਅ ਕਰਦਾ ਕਿ ਗੌਰਮੈਂਟ ਨੇ ਰੈਕੋਗਨਾਈਜ਼ ਕੀਤਾ ਕਿ ਐਕਸਟਰਾਆਰਡੀਨਰੀ ਕੰਮ ਕਰਦਾ, ਇਸ ਕਰਕੇ ਤੁਹਾਨੂੰ ਕੋਈ ਦੇ ਅਵਾਰਡ ਮਿਲਦੇ ਨੇ। ਭਾਜੀ ਤੁਹਾਡਾ ਸਵਾਗਤ, ਬਹੁਤ ਅੱਛਾ ਲੱਗਦਾ। ਕਈ ਦਫਾ ਕੀ ਹੁੰਦਾ, ਜਿੱਦਾਂ ਹੁਣ ਤੁਸੀਂ, ਤੁਹਾਨੂੰ ਸਾਰੀ ਦੁਨੀਆ 'ਚ ਲੋਕ ਦੇਖਦੇ ਸਰਦਾਰ ਬੈਠਾ, ਚਲੋ ਸਰਦਾਰਾਂ ਦੀ TV ਹੈਗੀ ਹੈ, ਏਸ਼ੀਅਨ ਕਮਿਊਨਿਟੀ ਹੈਗੀ ਹੈ TV। ਤੁਸੀਂ ਵਿੰਬਲਡਨ ਦੇ ਵਿੱਚ ਆਉਂਦੇ ਹੁੰਦੇ ਸੀਗੇ, ਇੱਕ ਸਰਦਾਰ ਦਿਖਾਈ ਦਿੰਦਾ ਹੁੰਦਾ ਸੀ, ਬੜੀ ਵੱਡੀ ਗੱਲ ਸੀਗੀ ਉਹ। ਆਪਾਂ ਇਹਦੀ ਬਾਅਦ 'ਚ ਗੱਲ ਕਰਾਂਗੇ, ਬਹੁਤ ਇੰਪੋਰਟੈਂਟ ਹੈ, ਕਿਉਂਕਿ ਜਦੋਂ ਨਾ ਪਹਿਲਾਂ ਬਚਪਨਾ ਜਦੋਂ ਹੁੰਦਾ, ਬੰਦਾ ਸਕੂਲਾਂ 'ਚ ਜਾਂਦੇ ਹੋ ਤੁਸੀਂ, ਬੰਦੇ ਨੇ ਬੜਾ ਕੁਛ ਕਰਨਾ ਹੁੰਦਾ। ਯੂ ਸੋ ਐਕਸਾਈਟਿਡ ਕਿ ਮੈਂ ਵੀ ਕਰਨਾ, ਮੈਂ ਉਹ ਵੀ ਕਰਨਾ। ਉਹ ਕਨਫਿਊਜ਼ਨ ਵਿੱਚ ਕਈ ਦਫਾ ਬਣ ਪੈਂਦਾ, ਕਈ ਦਫਾ ਨਹੀਂ ਬਣ ਪਾਉਂਦਾ। ਅਤੇ ਚਲੋ ਤੁਹਾਡੇ ਨਾਲ ਸਟਾਰਟ ਕਰਦੇ ਹਾਂ। ਤੁਹਾਡਾ ਪਹਿਲਾਂ ਦੱਸੋ, ਆਈ ਵਾਂਟ ਟੂ ਗੈਟ ਬੈਕ ਟੂ ਕਿ ਤੁਸੀਂ ਵਿੰਬਲਡਨ 'ਚ ਕਿੱਦਾਂ ਐਂਟਰ ਹੋਏ, ਪਰ ਲੈਟਸ ਸਟਾਰਟ ਤੁਹਾਡਾ ਜਨਮ ਕਿੱਥੇ ਹੋਇਆ ਪਹਿਲਾਂ? I was born in Nairobi, Kenya. ਅੱਛਾ ਅੱਛਾ। 13th of August 1935. ਕਿਆ ਬਾਤ ਹੈ ਜੀ, ਕਿਆ ਬਾਤ ਹੈ। ਮੈਂ ਕਾਊਂਟ ਕਰ ਲੈਂਦਾ ਫਟਾਫਟ। As we are 7 brothers, ਅੱਛਾ। 1 sister, ਹਾਂ। and my father was a police officer. ਅੱਛਾ। He came from Rawalpindi. ਰਾਵਲਪਿੰਡੀ ਤੋਂ ਹੈ? Hanji. And that was his first and last job. And this was during the time of the British. My father used to train ਉਹ ਗੋਰਿਆਂ ਨੂੰ ਜਿਹੜੇ ਇੰਗਲੈਂਡ ਤੋਂ ਆਉਂਦੇ ਸੀ, ਉਹਨਾਂ ਨੂੰ ਸਿਖਾਉਂਦੇ ਸੀ। ਕਿਆ ਬਾਤ ਹੈ, ਕਿਆ ਬਾਤ ਹੈ ਜੀ। ਤੇ my father had a tremendous personality, well dressed, highly respected, and ਸਾਰਿਆਂ ਨਾਲੋਂ ਵੱਡੀ ਚੀਜ਼ ਸੀ, he was a very very honest man, ਕਿ ਜਿਹੜਾ ਕਿ ਪੁਲਿਸ ਦੇ ਵਿੱਚ ਕੰਮ ਕਰਨ ਨਾਲ honesty is very very difficult. ਪਰ ਭਾਜੀ, ਜੇ ਮੈਂ ਨਾਲ ਦੀ ਨਾਲ ਤੁਹਾਡੇ ਨਾਲ ਗੱਲ ਕਰਾਂ, ਹਾਂਜੀ, ਤੁਸੀਂ ਫਾਦਰ ਨੂੰ ਡਿਸਕ੍ਰਾਈਬ ਕੀਤਾ, ਤੁਸੀਂ ਉਦੋਂ ਰਿਪਰੈਜ਼ੈਂਟ ਕਰਦੇ ਹੋ ਉਸੇ ਤਰ੍ਹਾਂ ਨਾਮ ਕੀਤਾ, ਡਰੈਸਅਪ ਕਰਦੇ ਹੋ, ਵੈਲ ਪਰਸਨੈਲਿਟੀ ਹੈਗੀ ਹੈ, ਉਹ ਲੈਗੇਸੀ ਫੋਰਵਰਡ ਲੈ ਕੇ ਜਾ ਰਹੇ ਹੋ ਨਾ? ਦੇਖੋ, ਇਹ ਤਾਂ ਸਭ ਗੁਰੂ ਮਹਾਰਾਜ ਦੀ ਕਿਰਪਾ ਹੈ। ਕਰਨ ਕਰਾਉਣ ਵਾਲੇ ਤਾਂ ਉਹੀ ਹੈ। ਸਾਡੇ ਬਾਜੀ ਨੇ ਇੱਕੋ ਚੀਜ਼ ਸਿਖਾਈ ਸੀ ਸਾਨੂੰ ਕਿ ਜੋ ਮਰਜ਼ੀ ਕਰੋ ਦੁਨੀਆ 'ਚ, ਬੀ ਓਨੈਸਟ। If you're honest to yourself, you'll never go wrong, and that'll be a great success to you. I think ਜਿੰਨੇ ਵੀ ਤੁਸੀਂ ਦੇਖਦੇ ਹੋ ਜਾਸਤੀ ਕਿਤੋਂ ਵੀ ਆਏ ਹੋ, ਬੇਸ਼ੱਕ ਤੁਸੀਂ ਇੰਡੀਆ ਤੋਂ ਆਏ ਜਾਂ ਕਿਹੜੀ ਕੰਟਰੀ ਤੋਂ ਆਏ ਹੋ, ਅਸੀਂ ਗੱਲ ਕਰਾਂਗੇ ਕਿਹੜੇ ਸਾਲ। ਭਾਜੀ 72 ਦੀ ਮੈਨੂੰ ਲੱਗਦਾ ਗੱਲ ਹੈਗੀ, 72 ਸੈਪਟੈਂਬਰ 'ਚ ਆਇਆ ਮੈਂ। ਟੈਰਿਸ ਦੇ ਵਿੱਚ ਅੰਪਾਇਰ ਅਤੇ ਲਾਈਨਸਮੈਨ ਹੁੰਦੇ ਸੀਗੇ, ਐਂਡ ਕੋਈ ਏਸ਼ੀਅਨ ਉਸ ਟਾਈਮ ਵਿੱਚ ਨਹੀਂ ਹੁੰਦਾ ਉਹਦਾ ਸੀ। ਇੱਕ ਸਰਦਾਰ ਨੂੰ ਐਂਟਰੈਂਸ ਮਿਲੀ ਸੀਗੀ, ਬੜੀ ਇੰਟਰਸਟਿੰਗ ਗੱਲ ਹੈ, ਅਸੀਂ ਉੱਥੇ ਬਾਅਦ 'ਚ ਆਵਾਂਗੇ। ਅੱਛਾ, ਫਿਰ ਤੁਸੀਂ ਇੰਦੌਰ ਵੀ ਜਨਮ ਹੋ ਕੇ ਉੱਥੇ ਸਟੱਡੀ ਉੱਥੇ ਕੀਤੀ? ਹਾਂਜੀ, ਮੈਂ ਉੱਥੇ ਪੜ੍ਹਿਆ ਲਿਖਿਆ,
ਤੇ ਮੈਂ ਆਪਣੀ ਸੀਨੀਅਰ ਕੈਂਬਰਿਜ ਤੱਕ ਕੀਤੀ ਤੇ ਆਈ ਯੂਜ਼ਡ ਟੂ ਸਟੱਡੀ ਇਨ Duke of Gloucester School. One of the best schools in Narvi that It was time. one yes. of the best schools. And, you know, that was excellent time for me. You know, sare, matlab, when you're young, you have no worries, nothing. And I being almost in the middle of... अच्छा middle से गए हैं मैं पूछने नहीं लगा कि where was your number my number was almost in the middle you see we have 7 brothers and unfortunately 2 have passed away and my sister Sorry my only to hear sister she passed away as well oh did she the rest of my brothers are one brother is here in London and he's very religious he goes to Park Avenue. Every morning he's there by 4 o'clock for the last so many years. Kya baat hai, very nice. I mean, I admire him. He loves being on that, you know, he loves being with the society of the... ਤੁਹਾਡਾ ਤੇ ਪਤਾ ਹੈ ਜਦੋਂ ਤੁਹਾਡਾ ਬਿਜ਼ਨਸ ਬੜਾ ਅੱਛਾ ਸੀਗਾ ਕਿ ਨਰਵੀ ਦੇ ਵਿੱਚ ਹਾਂਜੀ ਯੂ ਵਰ ਵੈਰੀ ਵੈਲ ਨੋਨ ਫੈਮਿਲੀ ਦੈਟ ਟਾਈਮ ਦੇ ਉੱਪਰ ਦੇਖੋ ਜੀ ਕੰਪਨੀ ਦਾ ਨਾਮ ਕੀ ਸੀਗਾ ਉਦੋਂ Elite Studio. Elite ਤੇ ਫੈਮਿਲੀ ਤੇ ਬੜੀ elite ਸੀਗੀ ਉਦੋਂ ਨਾਮ ਵੀ elite ਰੱਖਿਆ ਹਾਂਜੀ ਫੈਮਿਲੀ ਵੀ ਓਨਰ ਸੀ ਤੁਸੀਂ ਜਿੱਦਾਂ ਦਾ ਕੰਪਨੀ ਸੀ ਜਿੱਦਾਂ ਦਾ ਨਾਮ ਸੀ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਦੇਖੋ ਜੀ ਸਾਨੂੰ ਬੜੀ ਗੁਰੂ ਮਹਾਰਾਜ ਦੀ ਕਿਰਪਾ ਸੀ ਕਿ ਮੇਰੇ ਵੱਡੇ ਬ੍ਰਦਰ ਜਿਹੜਾ ਹੂ ਪਾਸਡ ਅਵੇ ਤਰਲੋਚਨ ਹੀ ਕੇਮ ਟੂ UK to study photographic business. He studied in Guildford School of Arts. Those days. Those long days back, where it was very difficult. He was highly respected by the landlady. He was studying in Guildford, and the landlady used to treat him like a son. And she was so proud of him that she had put a full mirror ਉਹਦੇ ਵਾਸਤੇ ਲਗਾਇਆ ਸੀ ਘਰ ਦੇ ਤਾਂ ਕਿ ਜਦੋਂ ਤਿਆਰ ਹੋ ਕੇ ਬਾਹਰ ਜਾਏ ਤੇ ਲੋਕੀ ਦੇਖਣ ਕਿ ਸਰਦਾਰ ਕਿੰਨਾ ਸੱਜ ਕੇ ਜਾਂਦਾ ਪਿਆ ਕੀ ਬਾਤ ਹੈ ਕੀ ਬਾਤ ਹੈ So when he came to Kenya, then all the family being together, we started photographic business. And I must say, we were the leading photographic people in Kenya. Exactly. And Uganda and Tanganyika, all over. So, ਤੁਸੀਂ what were you planning ਜਦੋਂ ਤੁਸੀਂ ਸੀਨੀਅਰ ਕੈਂਬਰਿਜ ਕੀਤੀ ਬੇਸਿਕਲੀ ਆਮ ਜਦੋਂ ਇਹ ਟਾਈਮ ਹੁੰਦਾ ਯੂ ਫਰਮ ਅ ਗੁੱਡ ਫੈਮਿਲੀ ਵੈਲ ਸਟੈਬਲਿਸ਼ਡ ਫੈਮਿਲੀ ਬਿਜ਼ਨਸ ਫੈਮਿਲੀ ਹੈਗੀ ਹੈ ਐਂਡ ਕੋਈ ਇੱਜ਼ਤ ਬੇਸ਼ੁਮਾਰ ਕੋਈ ਪੈਸੇ ਦੀ ਕਮੀ ਨਹੀਂ ਲੋਟ ਆਫ ਟਾਈਮਸ ਪੀਪਲ ਡੋਂਟ ਧਿਆਨ ਨਹੀਂ ਦਿੰਦਾ ਕਿ ਮੈਂ ਕੁਝ ਕੰਸਟਰਕਟਿਵ ਕਰਾਂ ਕਿਉਂਕਿ ਥੋੜ੍ਹੇ ਮੈਂ ਇੱਦਾਂ ਨਹੀਂ ਕਹਿੰਦਾ ਵਿਗੜ ਜਾਂਦੇ ਬੰਦੇ ਲੇਕਿਨ ਸਪੋਇਲਡ ਹੋ ਜਾਂਦੇ ਥੋੜ੍ਹੇ ਜਿਹੇ ਵਿਦ ਦ ਲਗਜ਼ਰੀ ਦੇ ਨਾਲ ਤੁਹਾਡਾ ਕਿੱਦਾਂ ਸੀਗਾ ਦੇਖੋ ਜੀ I was very sports minded from the beginning. ਕਿਉਂ ਪਿਕ ਹੋਇਆ this is very because ਇਹ ਸਾਡੇ ਹੁਣ ਕਮਿਊਨਿਟੀ 'ਚ ਬੜੀ ਲੈਕ ਹੋ ਰਹੀ ਹੈ this is where I'm going to get you eventually. ਤੁਹਾਡੇ how did this penny drop into your mind ਕਿ ਤੁਸੀਂ ਸਪੋਰਟਸ ਬਣੋਗੇ ਦੇਖੋ ਸਪੋਰਟਸ ਦੀ ਗੱਲ ਹੈ ਕਿ ਸਾਡੇ ਟਾਈਮ ਕੋਈ ਟੈਲੀਵਿਜ਼ਨ ਵਗੈਰਾ ਸੀ ਨਹੀਂ ਕੁਛ ਨਹੀਂ ਸੀ ਤੇ the country we were living in Africa was very open ਬਾਹਰ ਖੇਲਣਾ ਬੋਲਣਾ ਰਹਿੰਦਾ ਸੀ all the time. ਇੱਕ ਗੱਲ ਹੈਗੀ ਵੈਸੇ ਸਪੈਸ਼ਲੀ ਜੇ ਮੈਂ ਕਹਾਂ ਸਿੱਖ ਕਮਿਊਨਿਟੀ ਵਿੱਚ ਸਪੋਰਟਸ ਬਹੁਤ ਅੱਗੇ ਸੀਗੇ ਹਾਂ ਦੇਖੋ ਸਿੱਖ ਜਿਹੜੇ ਸੀਗੇ they were the top hockey players. ਹਾਕੀ ਪਲੇਅਰਸ ਲੈਜੈਂਡ ਬਣੇ ਨੇ ਬੜੇ ਵੱਡੇ ਐਜ਼ ਅ ਮੈਟਰ ਆਫ ਫੈਕਟ ਇੰਡੀਆ ਦੀ ਟੀਮ ਪਾਕਿਸਤਾਨ ਦੀ ਟੀਮ ਜਦੋਂ ਵੀ ਵੱਡੇ ਓਲੰਪਿਕ ਮੈਚਸ ਹੁੰਦੇ ਸੀ ਉਹ ਆ ਕੇ ਕੀਨੀਆ ਪਹਿਲੇ ਖੇਲਦੇ ਸੀਗੇ ਐਬਸੋਲੂਟਲੀ ਔਰ ਸਾਡੇ ਆਈ ਵੁੱਡ ਸੇ 90% ਆਫ ਦੀ ਹਾਕੀ ਪਲੇਅਰਸ ਵਰ ਸਰਦਾਰਸ ਯਾਰ ਉਹਨਾਂ ਦਿਨਾਂ ਦੇ ਵਿੱਚ ਅਗਰ ਮੈਂ ਆਪਣਾ ਅਵਤਾਰ ਸਿੰਘ ਤਾਰੀ ਸੋਹਲ ਦੀ ਗੱਲ ਕਰਾਂ ਤਾਰੀ ਤਾਂ ਬਾਅਦ ਵਿੱਚ ਆਇਆ ਉਹਦੇ ਨਾਲ ਪਹਿਲੇ ਸੁਰਜੀਤ ਸੀਗਾ ਸੈਂਟਰ ਹਾਫ ਹੀ ਵਾਸ ਵਰਲਡ ਨੋਨ ਪਲੇਅਰ ਫਿਰ ਆਪਣਾ ਯੁਗੰਡੇ ਤੋਂ ਸੀਗਾ ਸਰਦਾਰ ਮਲਕੀਤ ਸਿੰਘ ਸੌਂਡ ਹਾਂਜੀ ਉਹ ਵੀ ਲੈਜੈਂਡ ਉਹਨਾਂ ਨੇ ਕਿੰਨੀ ਦਫਾ ਓਲੰਪਿਕ 'ਚ ਰਿਪਰੈਜ਼ੈਂਟ ਕੀਤਾ ਉਹਨਾਂ ਨੇ ਬਹੁਤ ਕੀਤਾ ਉਹਨਾਂ ਨੇ ਆਈ ਮੀਨ ਦੇ ਵਰ ਵੈਰੀ ਵੈਲ ਨੋਨ ਤੇ I mean, in hockey, Sardars were very well known in Kenya, and the Kenyans eventually, the local people, they were all very fond of Sikhs because they knew Sikhs are the only one who work hard and play hard. Absolutely. ਤੁਸੀਂ ਕਿਹੜੀ ਸਪੋਰਟ ਪਿਕ ਕੀਤੀ ਫਿਰ ਜਦੋਂ when you were ਦੇਖੋ ਜੀ ਮੈਂ ਹਾਕੀ ਤੋਂ ਸ਼ੁਰੂ ਕੀਤਾ ਸੀ ਮੈਜੋਰਿਟੀ ਹਾਕੀ ਸੀ ਉਦੋਂ ਪਪੂਲਰ ਬਹੁਤ ਮੈਂ ਹਾਕੀ ਸ਼ੁਰੂ ਕੀਤੀ ਸੀ ਐਜ਼ ਅ ਮੈਟਰ ਆਫ ਫੈਕਟ ਮੈਂ ਜਦੋਂ ਸਕੂਲ ਦੇ ਵਿੱਚ ਵੀ ਸੀ ਆਈ ਰਿਪਰੈਜ਼ੈਂਟਡ ਸਕੂਲ ਇੰਟਰਨੈਸ਼ਨਲ ਟੂ ਪਲੇ ਅਗੇਂਸਟ ਪਾਕਿਸਤਾਨ ਵੈਨ ਦੇ ਕੇਮ ਟੂ ਕੀਨੀਆ ਆਈ ਵਾਜ਼ ਅ ਸੈਂਟਰ ਫਾਰਵਰਡ ਉੱਥੋਂ ਫਿਰ ਇਵੈਂਚੁਅਲੀ ਮਾਈ ਸਿਸਟਰ ਸ਼ੀ
was the only family, I would say, among Asians ਜਿਨ੍ਹਾਂ ਨੇ ਆਪਣੇ ਘਰ ਟੈਨਿਸ ਕੋਰਟ ਬਣਾਇਆ, ਸਕੁਆਸ਼ ਕੋਰਟ ਬਣਾਇਆ ਤੇ ਸਵਿਮਿੰਗ ਪੂਲ This is Nairobi. in Nairobi. Oh. That was the only, and a lot of people on the scene, they used to invite everybody, आओ खेलो and all that. So I started my tennis from there. So You know, मैं ਜਦੋਂ ਛੋਟਾ ਸੀ ਕੇਨੀਆ ਨਾਇਰੋਬੀ ਵਿੱਚ I was a very good hockey player. ਅੱਛਾ, very good hockey player. Honestly, ਮੈਂ ਜੂਨੀਅਰ ਸੀਗਾ ਜਦੋਂ ਸੀਨੀਅਰ ਬੰਦੇ ਖੇਡਦੇ ਸੀ ਸਬਸਟੀਟਿਊਟ ਚੱਲਦਾ ਸੀ ਮੈਨੂੰ ਲੈ ਲੈਂਦੇ ਸੀਗੇ. ਹਾਂਜੀ. And I was a very good champion in table tennis ਵਿੱਚ. ਉਹ ਯਾਰ ਫਿਰ ਜਦੋਂ ਤੁਸੀਂ ਯੂਕੇ ਆ ਜਾਂਦੇ ਹੋ ਨਾ ਸਮਟਾਈਮਸ ਮੈਂ ਜਦੋਂ ਮੈਂ ਕਹਿ ਕੇ ਹਟਿਆ ਸਮਟਾਈਮਸ ਯੂ ਫੋਲੋ ਜੋ ਤੁਸੀਂ ਕਰਦੇ ਸੀ ਕਈ ਦਫਾ ਤੁਸੀਂ ਹੋਰ ਰਸਤੇ ਨਿਕਲ ਜਾਂਦੇ ਹੋ. ਦੇਖੋ ਜੀ, ਵੈਰੀ ਸੈਡ ਸਟੋਰੀ, ਵੈਰੀ ਸੈਡ ਓਨੈਸਟਲੀ. the problem of being sad is that ਅਸੀਂ ਇੱਕ ਨਵੇਂ ਮੁਲਕ 'ਚ ਆਏ ਸੀ. We had to start doing our living, how to bring our living. All over again. You see, so we had to, and how to look after our families. We brought young families here, and the most important thing was how to look after our family. And things were not easy at that time. ਪਰ ਜੁਬੀ ਜੀ ਕੀ ਗੱਲ ਹੋ ਰਹੀ ਹੈ ਨਾ ਅਸੀਂ ਮੈਜੋਰਿਟੀ ਬੰਦੇ ਜਦੋਂ ਕੇਨੀਆ ਤੋਂ ਆਏ ਵੀ ਕੇਮ ਫਰਮ ਅ ਵੈਰੀ ਕੰਫਰਟ ਜ਼ੋਨ ਦੇ ਵਿੱਚੋਂ. Very much so. Very comfort zone. Very comfortable. And we were privileged because though the English people were number one, we were number two. Number two. And unfortunately, the local people were number three, they, you see. But the majority of the work was done by the Indians. They did all the work. The English people were just like the bosses. I know. ਬਿਲਕੁਲ. ਹਾਈ ਉਹਨਾਂ ਦੇ ਵੱਡੀਆਂ ਪੋਸਟਾਂ ਹੁੰਦੀਆਂ ਉਹਨਾਂ ਸੀ. ਦੀ ਬੜੀਆਂ ਪੋਸਟਾਂ ਸੀ. ਇਹ ਨਹੀਂ ਕਿ ਸਾਡੇ ਲੋਕ ਉਹ ਨਹੀਂ ਕਰ ਸਕਦੇ ਸੀ, ਲੇਕਿਨ ਉਹ ਸਾਨੂੰ ਲੋਕਾਂ ਨੂੰ ਇੱਕ ਲੈਵਲ 'ਤੇ ਹੀ ਰੱਖਦੇ ਸੀ ਤਾਂ ਕਿ ਸਾਡੇ ਨੂੰ ਉੱਪਰ ਨਾ ਆਉਣ. ਇਹ ਤੇ ਹੁਣ ਵੀ ਇੱਥੇ ਹੈਗਾ ਸੇਮ ਚੀਜ਼ ਵੀ ਜੇ ਕਿਹਾ ਜਾਵੇ ਦੇਖਿਆ ਨਹੀਂ, ਉਹ ਤਾਂ ਜਾਵੇ. ਹੈ, ਦੈਟ ਇਜ਼ ਵੈਰੀ ਟਰੂ. ਯੂ ਸੀ, ਆਈ ਮੀਨ ਇਹ ਲੋਕ ਨਹੀਂ ਚਾਹੁੰਦੇ ਕਿ ਅਸੀਂ ਇਹਨਾਂ ਦੇ ਉੱਪਰ ਪਹੁੰਚ ਜਾਈਏ. ਐਬਸੋਲੂਟਲੀ. ਹੁਣ ਜਿਸ ਤਰ੍ਹਾਂ ਮੇਰੇ ਦੋ ਨੈਫਿਊ ਹੈਗੇ ਨੇ, ਉਹ ਉੱਥੇ ਆਏ, ਉਹ ਟੌਪ ਗੋਲਫ ਪਲੇਅਰਸ, ਅਤੇ ਜਦੋਂ ਇੱਥੇ ਆਏ ਅਤੇ ਆਪਣੇ ਜੁਆਇਨ ਕੀਤੀ ਟੂ ਦ ਕਲੱਬ. ਉੱਥੇ ਜਿਹੜਾ ਨੋਰਮਲ ਪ੍ਰੋਸੀਜਰ ਹੁੰਦਾ, ਜਿਹੜਾ ਕੈਪਟਨ ਹੈਗਾ ਉਹ ਤੁਹਾਨੂੰ ਲੈ ਕੇ ਜਾਂਦਾ ਔਨ ਦਾ ਕੋਰਸ. ਅਤੇ ਪਹਿਲੇ ਤਾਂ ਉਹ ਦੇਖਿਆ ਕਿ ਸਰਦਾਰ ਕੀ ਕਰਨਗੇ ਐਂਡ ਆਲ ਦੈਟ. ਜਦੋਂ ਦੇ ਸਟਾਰਟਡ ਏ ਗੇਮ ਆਫ ਗੋਲਫ, ਅਤੇ ਜਦੋਂ ਦੇ ਸੌ ਦ ਵੇ ਦੇ ਪਲੇਡ, ਉਹ ਉਹਨਾਂ ਨੂੰ ਹੱਥ ਜੋੜ ਕੇ ਕਹਿੰਦੇ ਆ ਜਾਓ ਯੂ ਆਰ ਵਿਦ ਅਸ. ਸੋ ਅਗਰ ਤੁਸੀਂ ਕੁਛ ਵੀ ਕਰਨਾ ਹੈ, you have to be at least 100 times better than them. ਯਾਰ ਰਗਬੀਰ ਜੀ ਤੁਸੀਂ ਮੰਨਣਾ ਤੁਸੀਂ ਮੇਰੀ ਲੈਂਗੁਏਜ ਯੂਜ਼ ਕੀਤੀ ਹੈ, ਇਹ ਲਫ਼ਜ਼ ਮੈਂ ਹਮੇਸ਼ਾ ਯੂਜ਼ ਕਰਦਾ ਔਰ ਮੈਂ ਬਿਲੀਵ ਕਰਦਾ ਚੀਜ਼ ਦੇ ਵਿੱਚ. ਅਗਰ ਇੱਕ ਪਾਸੇ ਗੋਰਾ ਇੱਕ ਪਾਸੇ ਤੁਸੀਂ ਹੈਗੇ ਨਾ, ਤੁਹਾਨੂੰ ਉਹਦੇ ਨਾਲੋਂ ਉੱਪਰ ਨੌਲੇਜ ਹਰ ਤਰੀਕੇ ਨਾਲ ਹੋਣੀ ਚਾਹੀਦੀ ਟੂ ਬੀ ਹਿਸ ਲੈਵਲ. 100%. ਉਹਦੇ ਲੈਵਲ ਤੇ ਤੁਸੀਂ ਵਿਨ ਨਹੀਂ ਕਰ ਸਕਦੇ. ਨੋ ਵੇ ਤੁਹਾਨੂੰ ਕੋਈ ਚਾਂਸ ਹੀ ਨਹੀਂ ਹੈਗਾ. ਚਾਂਸ ਹੀ ਨਹੀਂ ਹੈਗਾ ਕਿਸੇ ਫੀਲਡ ਵਿੱਚ ਵੀ. ਐਨੀ ਫੀਲਡ ਯੂ ਹੈਵ ਨੋ ਚਾਂਸ. ਯੂ ਹੈਵ ਟੂ ਬੀ 100 times better than that. Yeah. Knowledge only sharp. Knowledge only sharp on each other. Like I said, both my nephews became the captains of their golf clubs. They highly respected and all that. And ਹੁਣ ਤਾਂ ਕੁਝ ਕਰਨਾ ਹੁੰਦਾ ਉੱਥੇ ਉਹਨਾਂ ਨੇ, they asked my nephews ਕਿ ਵੀ ਇਹ ਫੰਕਸ਼ਨ ਕਰਨਾ ਹੈ, ਉਹ ਕਰਨਾ ਹੈ, and they do according to what they say. Anyway, ਤੁਸੀਂ ਫਿਰ ਟੈਨਿਸ ਖੇਡਣਾ ਸ਼ੁਰੂ ਕਰ ਦਿੱਤਾ ਕੇਨੀਆ, ਰਾਈਟ? ਮੈਂ ਕੇਨੀਆ ਟੈਨਿਸ ਸ਼ੁਰੂ ਕੀਤਾ. You had a business there, ਤਾਂ ਨੌਕਰੀ ਤਾਂ ਬਹੁਤ ਘੱਟ ਸੀਗੀ. You had a good business as well. ਸਾਡੇ ਫੈਮਿਲੀ 'ਚ we had several businesses. ਮੈਂ ਆਪਣੇ ਵੱਡੇ ਬ੍ਰਦਰ ਨਾਲ ਕੰਮ ਕਰਦਾ ਸੀ before my other brother who came to UK. So at that time ਤੁਸੀਂ ਦੋ ਬੰਦੇ ਘਰ ਦੇ 'ਚੋਂ UK ਭੇਜਣੇ ਬੜਾ ਮੁਸ਼ਕਿਲ ਸੀਗੇ. ਸੋ ਮੇਰੇ ਫਾਦਰ ਵੀ ਕਹਿੰਦੇ ਕਿ ਤੁਸੀਂ ਆਪਣੇ ਬ੍ਰਦਰ ਨੂੰ ਹੈਲਪ ਕਰੋ in the shop, and then later on when your brother comes, we'll see what you want. I wanted to be a pilot in my life. Really? Yeah, but it's God's wish. I started in my business with my brother and my brother-in-law, and that's where it ended. You see, I got very much involved. As a matter of fact, I was the first Sikh or male who used to coach hockey to Loreto Convent School in Nairobi, Masangari, which is very, very rare. No man is allowed there at all. Bilkul. But I was very fortunate, highly respected by nuns, and with this privilege, I managed to get my daughter, my nieces, all get into that school. Yeah. ਇੱਥੇ ਫਿਰ ਤੁਸੀਂ ਕਦੋਂ ਆਏ UK ਦੇ ਵਿੱਚ? ਮੈਂ ਇੱਥੇ 72 ਸਪਟੈਂਬਰ ਵਿੱਚ ਆਇਆ. 72 ਦੇ ਵਿੱਚ? ਹਾਂਜੀ.
And my reason of coming here was, as we had several businesses, I was running, we had a farm of 150 acres, mixed farming and all that. I was running that farm. ਕਿਹੜੀ ਜਗ੍ਹਾ? Kabete. ਅੱਛਾ ਕੀਨੀਆ ਦੇ ਵਿੱਚ Yes, a place called Kabete. ਕਿਵੇਂ ਹਾਂ It was part of town also. It was in the heart, that was the only farm in the heart of the Nairobi. So eventually, one day, one of the ministers decides that he must take our farm from us. Really? So he just took it over without giving us peanuts. Oh my God. So I thought that we are a large family. Why not one of us should go abroad and settle. I had the British passport. So I thought Britain would be the right place for me. So I must say that I made the right choice. No regrets at all, because what I achieved here in this country, I don't think I could have achieved in Kenya. ਪਰ ਇਹ ਜਿਹੜੀ ਇੱਕ ਗੱਲ ਹੈਗੀ ਹੈ, obviously we all been through this. ਜਦੋਂ ਅਸੀਂ ਪਹਿਲਾਂ ਅਫਰੀਕਾ ਤੋਂ ਇੱਥੇ ਆਣ ਕੇ ਜਿੱਥੇ ਡਿਫਰੈਂਟ ਜਗ੍ਹਾ ਚਲੇ ਗਏ, ਜੇ ਮੈਂ ਲੰਡਨ ਸ਼ਹਿਰ ਦੀ ਗੱਲ ਕਰਾਂ, ਕੋਈ ਕਿਤੇ ਵੀ ਜਾ ਕੇ ਲੰਡਨ ਦੇ ਆਲੇ ਦੁਆਲੇ ਰਹਿਣ ਲੱਗ ਗਏ ਉੱਥੇ, ਜਦੋਂ ਤੁਸੀਂ ਆਪਣੇ ਫਰੰਟ ਰੋਅ 'ਚ ਬਾਹਰ ਖੜੇ ਹੁੰਦੇ ਸੀ, ਪਤਾ ਨਹੀਂ ਸੀ ਕਿੱਧਰ ਜਾਣਾ। ਵੀ ਡਿਡਨਟ ਨੋ ਕਿ ਇਹ ਰੋਡ ਕਿੱਧਰ ਜਾਏਗੀ ਤੇ ਇਹ ਕਿੱਧਰ ਜਾਏਗੀ। ਔਰ ਕਿੰਨੇ ਸਕਸੈਸਫੁਲ ਲੋਕ ਬਣੇ ਨੇ ਪੜ੍ਹਾਈ ਦੇ ਵਿੱਚ, ਬਿਜ਼ਨਸ ਦੇ ਵਿੱਚ। ਇਹੀ ਬੰਦੇ ਸਟਰਗਲ ਕਰਕੇ ਪਹਿਲਾਂ ਤਾਂ ਜੀਓਗ੍ਰਾਫੀ ਵਾਈਜ਼ ਕੰਟਰੀ ਨੂੰ ਸਟੱਡੀ ਕੀਤਾ, ਕਲਾਈਮੇਟ ਸਟੱਡੀ ਕੀਤੀ, ਲੋਕਾਂ ਨੂੰ ਸਟੱਡੀ ਕੀਤਾ ਹੈ। ਦੇਖੋ ਪਾਲੀ, ਜਦੋਂ ਮੈਂ ਇੱਥੇ ਨਵਾਂ ਆਇਆ ਤੇ ਮੈਂ ਕਈ ਵਾਰੀ ਆਪਣੇ ਘਰ ਜਾਂਦਾ, ਹੋਰ ਪਾਸੇ ਚਲੇ ਜਾਂਦਾ ਸੀ। ਦਸ ਵਾਲੇ ਵੀ ਨਾ, ਤੇ ਮੈਂ ਕਈ ਵਾਰੀ ਰੋਣਾ ਸ਼ੁਰੂ ਕਰ ਦੇਣਾ ਕਿ ਬੜਾ ਮਿਸ ਕਰਦੇ ਸੀ ਕਿ ਮੈਂ ਕੀ ਕੀਤਾ ਹੈਗਾ। ਲੇਕਿਨ ਇੱਕ ਚੀਜ਼ ਨੇ ਸਟਰੋਂਗ ਰੱਖਿਆ ਮੈਨੂੰ, ਕਿ ਜਦੋਂ ਮੈਂ ਇੱਥੇ ਆਇਆ, ਮੈਂ ਆਪਣੀ ਸਾਰੀ ਫੈਮਿਲੀ ਨਾਲ ਲੈ ਕੇ ਆਇਆ। ਮੇਰੇ ਵੱਡੇ ਬ੍ਰਦਰ ਏਅਰਪੋਰਟ ਤੱਕ ਮੇਰੀ ਮਿੰਨਤਾਂ ਕਰਦੇ ਰਹੇ ਨੇ ਕਿ ਵੀਰ ਤੂੰ ਇਕੱਲਾ ਚਲੇ ਜਾ, ਤੂੰ ਸੈਟਲ ਹੋ ਜਾ, ਤੇ ਫਿਰ ਅਸੀਂ ਫੈਮਿਲੀ ਤੇਰੀ ਭੇਜ ਦੇਵਾਂਗੇ। ਮੈਂ ਕਿਹਾ ਦੇਖੋ ਭਰਾ ਜੀ, ਜੇ ਮੈਂ ਇਕੱਲਾ ਚਲਾ ਗਿਆ ਨਾ ਤੇ ਮੈਂ ਵਾਪਸ ਆ ਜਾਣਾ। ਸੋ I took a big, I would say, step in my life to bring the family here. Although things were very, very different, but ਵਾਹਿਗੁਰੂ ਦੀ ਬੜੀ ਕਿਰਪਾ ਹੈ। ਪਰ ਵੀਰ ਜੀ ਗੱਲ ਹੈਗੀ, ਜਿੰਨੇ ਵੀ ਤੁਸੀਂ ਬਾਹਰ ਬੈਠੇ ਹੋ ਕਿਤੇ ਵੀ, ਐਨੀਵੇਅਰ ਇਨ ਦਾ ਵਰਲਡ, ਕਿਉਂਕਿ ਕੀਨੀਆ 'ਚੋਂ ਜਦੋਂ ਇਸ ਅਫਰੀਕਾ ਤੋਂ ਨਿਕਲੇ ਨੇ, ਕੋਈ ਅਮਰੀਕਾ, ਕੈਨੇਡਾ, UK, ਇੰਡੀਆ ਚਲੇ ਗਏ, ਜਿੱਥੇ ਵੀ ਤੁਸੀਂ ਮੇਰਾ ਪ੍ਰੋਗਰਾਮ ਸਭ ਦੁਨੀਆ 'ਚ ਦੇਖਾ ਜਾ ਰਿਹਾ। ਜਦੋਂ ਲੋਕ ਕਈ ਦਫਾ ਮਿਲਦੇ ਜਾਂ ਫੋਨ ਕਰਦੇ ਨੇ, ਓਨੈਸਟਲੀ ਹੁਣ ਵੀ ਨਾ ਰੋਣ ਲੱਗ ਜਾਂਦੇ ਨੇ, ਅੱਖਾਂ 'ਚ ਪਾਣੀ ਆ ਜਾਂਦਾ ਉਹ ਲਾਈਫ ਯਾਦ ਕਰਕੇ। ਇੱਥੇ ਕਿੰਨੀ ਵੀ ਅੱਛੀ ਹੋਵੇ ਲਾਈਫ ਹੁਣ, ਪਰ ਉਹਨੂੰ ਤੁਸੀਂ ਕੰਪੇਅਰ ਨਹੀਂ ਕਰ ਸਕਦੇ। ਦੇਖੋ ਕੀਨੀਆ ਵਾਜ਼ ਐਨ ਓਪਨ ਕੰਟਰੀ। ਸਾਡੇ ਸਿੱਖਾਂ ਦੀ ਬੜੀ ਭਾਰੀ ਇੱਜ਼ਤ ਸੀ। ਜਿਹੜਾ ਸਾਡਾ ਪ੍ਰੈਜ਼ੀਡੈਂਟ ਸੀ, ਉਹ ਸਾਨੂੰ ਸਰਦਾਰਾਂ ਨੂੰ ਸਿੰਬਾ ਬੁਲਾਉਂਦਾ ਸੀ। ਮੀਨਸ ਅ ਲਾਈਨ, ਬਿਕੋਜ਼ we were hard working and we contributed a lot to the country. ਹੁਣ ਵੀ ਤੁਸੀਂ ਅਗਰ ਮਿਸਾਲ ਲੈ ਲਓ, ਮੈਂ ਤੇ ਇੱਕ ਮੇਰਾ ਬ੍ਰਦਰ ਇੱਥੇ ਆਇਆ, ਬਾਕੀ ਦੇ ਮੇਰੇ ਬ੍ਰਦਰ, ਮਾਈ ਨੈਫਿਊ, ਜਿਹਦਾ ਫਾਦਰ started a photographic business, he is still there, and they have opened safari lodges, hotels all over East Africa, right up to Kampala, to Zanzibar, forget Nairobi, Makindo, they're all over. Are they still running that? They're still running, and they've given everything to that country. I hope program ਤੋਂ ਬਾਅਦ ਮੈਨੂੰ invitation ਮਿਲੇਗੀ। ਉੱਥੇ ਜਾਂਦੀ ਨਹੀਂ, ਮਜ਼ਾਕ ਕਰਦਾ। It's nice, we'd love to go back again. I loved myself. ਇਕੱਠੇ ਜਾਵਾਂਗੇ ਆਪਾਂ, ਚਲੋ, we go together. Would be nice, honestly. ਵਾਪਸ ਯਾਦ ਦੱਸ। Old memories. Old memories. ਫਿਰ ਤੁਸੀਂ ਇੱਥੇ ਕੀ ਸ਼ੁਰੂ ਕੀਤਾ ਆਣ ਕੇ? ਮੈਂ ਇੱਥੇ ਆ ਕੇ ਤੇ I joined what you call state agent's office. ਉੱਥੇ that was in Hounslow. ਤੇ ਮੈਂ I was able to help lot of our people who came from Kenya to get them houses, business and all that. Then eventually we started shops. We opened a first shop in Hounslow High Street, which is called Elite, with my partner
we were working together in state agent's office. And then eventually we opened a shop in What business was this? Clothing business. Clothing. Clothing business and jewelry and all that. It was a retail shop, and my wife used to run it. So I was still with the state agent's office and all that. So that's where we started from, and eventually we got more into clothing business and all that. Was it near the bus garage on Slough? That's right, you're right. I think I remember that vaguely. बड़ी पुरानी गल है ना? बहुत पुरानी गल, हाँ जी. So then eventually we moved into town, you know. We had a shop in Richmond also, retail shop. But then we went more into wholesale. I joined with some partners from India who had clothing mills and all that. So we started importing clothes from India and started a wholesale business in West End. We were as a matter of fact, the Jews people used to look upon us कि सरदार किथे आ गया fashion business ਵਿੱਚ. Second business. But one thing I must say that Jews were very helpful and very good business people, and they liked people who were hardworking because they also saw a very hard life. So they used to always teach you a lot of things. They say, "Dekho, don't drop your prices, don't make it cheap and all that. Earn your profit and do business." So, you know, I mean, they were very, very helpful, I must say, the Jewish community. ਪਰ ਯਾਰ ਜਿੱਦਾਂ ਤੁਸੀਂ ਆਪਾਂ ਗੱਲ ਕਰਦੇ ਸੀ ਕਿ ਸਾਨੂੰ 100 ਟਾਈਮ ਜ਼ਿਆਦਾ ਸਮਾਰਟ ਹੋਣਾ ਪੈਂਦਾ, ਤੁਸੀਂ ਇਹ ਬਿਜ਼ਨਸ ਕੀਤਾ ਨਹੀਂ ਬੈਕ ਹੋਮ ਇਨ ਕੇਨੀਆ ਦੇ ਵਿੱਚ, ਨਵਾਂ ਹੀ ਸ਼ੁਰੂ ਕਰ ਦਿੱਤਾ ਐਂਡ ਰੱਬ ਦੀ ਮਿਹਰ ਹੋਈ ਤੁਸੀਂ ਸਕਸੈਸਫੁਲ ਹੋਏ ਹੋ. ਵੈਰੀ ਹਾਰਡ ਵਰਕਿੰਗ ਕਮਿਊਨਿਟੀ. ਜਿਹੜੇ ਹੁਣ ਬੱਚੇ ਇੱਥੇ ਹੈਗੇ ਦੇ ਗਿਵਨ ਐਵਰੀਥਿੰਗ ਔਨ ਦਾ ਪਲੇਟ, ਉਹਨਾਂ ਨੂੰ ਪਤਾ ਨਹੀਂ ਹੈ. ਦਿਸ ਇਜ਼ ਵਾਈ ਵੀ ਬ੍ਰਿੰਗ ਪੀਪਲ ਲਾਈਕ ਇੱਦਾਂ ਦੇ ਜਿਹੜੇ ਪੁਰਾਣੇ ਬੜਾ ਹਾਰਡ ਵਰਕ ਕਰਕੇ ਬੜਾ ਇਹਨਾਂ ਨੇ ਨਾ ਕਿੱਥੇ ਕਿੱਥੇ ਪਹੁੰਚੇ ਨੇ. ਯੂ ਕੈਨ ਨੋਟ ਇਮੈਜਿਨ. ਹਾਲੀ ਤੇ ਹੁਣ ਡਿਫੀਕਲਟ ਹੈ, ਪਰ ਹੋਰ ਤਰੀਕੇ ਨਾਲ ਡਿਫੀਕਲਟ ਹੋ ਗਈ. ਕੰਪੀਟੀਸ਼ਨ ਹੋ ਗਈ ਹੈ, ਇਕਨੋਮੀ ਖਰਾਬ ਹੈ ਕੰਟਰੀ ਦੀ, ਐਂਡ ਦੇ ਅਦਰ ਬਿਟਸ ਐਂਡ ਪੀਸਿਸ ਕਾਫੀ ਉਹਦੇ ਨਾਲ ਹੋਰ ਮੁਸ਼ਕਿਲਾਂ ਤਾਂ ਬਹੁਤ ਆ ਗਈਆਂ ਨੇ. ਉਦੋਂ ਪੈਸੇ ਦੀ ਕਮੀ ਸੀਗੀ, ਮੁਲਕ ਦੀ ਕਮੀ ਸੀਗੀ, ਸਾਨੂੰ ਨੌਲੇਜ ਨਹੀਂ ਸੀਗੀ ਉਦੋਂ. ਦੇਖੋ ਅਸੀਂ ਜਿਹੜੇ ਈਸਟ ਅਫਰੀਕਾ ਤੋਂ ਆਏ ਨਾ, ਅਸੀਂ a lot privileged than many people who came from India, unfortunately. Absolutely, very big ਗੱਲ ਰਾਈਟ. And especially ਜਿਹੜੇ ਇੰਡੀਆ ਤੋਂ ਆਏ ਸੀਗੇ, ਉਹਨਾਂ ਲੋਕਾਂ ਨੇ ਬੜੀ ਮਿਹਨਤ ਕੀਤੀ. ਉਹਨਾਂ ਨੇ ਅੱਜ ਜੋ ਉਹਨਾਂ ਦੇ ਬੱਚੇ ਬੜੇ ਸਕਸੈਸਫੁਲ ਨੇ. ਤੇ ਆਈ ਵੁੱਡ ਓਨਲੀ ਸੇ ਕਿ ਉਹ ਬੱਚੇ ਆਪਣੇ ਮਾਂ-ਬਾਪ ਨੂੰ ਯਾਦ ਕਰਨ ਕਿ ਜੋ ਅੱਜ ਪੋਜੀਸ਼ਨ 'ਚ ਉਹਨਾਂ ਦੇ ਮਾਂ-ਬਾਪ ਨੇ ਪਹੁੰਚਾਇਆ ਹੈ. ਦੇ ਵਰਕਡ ਵੈਰੀ ਵੈਰੀ ਹਾਰਡ. ਡੇ ਨਾਈਟ ਸ਼ਿਫਟਾਂ ਕੀਤੀਆਂ, 2-2 ਸ਼ਿਫਟਾਂ ਕੀਤੀਆਂ ਉਹਨਾਂ ਨੇ, ਵਿਚ ਵੀ ਪੀਪਲ ਹੂ ਕੇਮ ਫਰਮ ਈਸਟ ਅਫਰੀਕਾ ਡਿਡਨਟ ਹੈਵ ਟੂ ਡੂ ਦੈਟ. ਮੈਨੂੰ ਇੱਦਾਂ ਦੇ ਬੰਦੇ ਲਿਆਣੇ ਪੈਂਦੇ ਨੇ ਤਾਂ ਕਿ ਜਿਹੜੇ ਬੱਚੇ ਸਾਡੇ ਸਾਰਿਆਂ ਦੇ ਬੱਚੇ ਨਾ, ਇਹਨਾਂ ਨੂੰ ਯਾਦ ਕਰਨਾ ਚਾਹੀਦਾ, ਬਿਕੋਜ਼ ਇਹਨਾਂ ਨੂੰ ਆਪਣਾ ਪਿੱਛਾ ਜਿਹੜਾ ਭੁੱਲਣਾ ਨਹੀਂ ਚਾਹੀਦਾ. ਓਨੈਸਟਲੀ ਜਿੱਦਾਂ ਤੁਸੀਂ ਕਹਿ ਕੇ ਰਗਬੀਰ ਜੀ, ਲੋਕਾਂ ਨੇ ਆਪਣੇ ਮਾਂ ਪਿਓ ਨੇ ਬਹੁਤ ਹਾਰਡ ਵਰਕ ਕੀਤਾ ਯਾਰ. ਦੇਖੋ ਬਹੁਤ ਹਾਰਡ ਵਰਕ ਕੀਤਾ ਹੈ. ਯੂ ਨੋ ਅੱਜ ਤੁਸੀਂ ਵੱਡੀਆਂ ਵੱਡੀਆਂ ਕਾਰਾਂ ਨੇ, ਤੁਸੀਂ ਪੜ੍ਹੇ ਲਿਖੇ ਹੋ, ਅੱਛੀਆਂ ਜੋਬਾਂ ਨੇ. ਯੂ ਡੋਂਟ ਫੋਰਗੇਟ ਕਿ ਮੈਂ ਕਿੱਥੋਂ ਆਇਆ, ਕਿਹੜੀ ਜਗ੍ਹਾ ਤੋਂ ਆਇਆ. ਏਅਰਪੋਰਟ 'ਤੇ ਕਲੀਨਿੰਗ ਦਾ ਕੰਮ ਕਰਦੇ ਸੀਗੇ, ਡਰਾਈਵਰ ਦਾ, ਬੱਸਾਂ ਦੇ ਵਿੱਚ, ਟ੍ਰੇਨਾਂ ਦੇ ਵਿੱਚ, ਹਰ ਤਰ੍ਹਾਂ ਦੇ ਫੈਕਟਰੀਆਂ ਦੇ ਵਿੱਚ, ਸਾਰੇ ਪਾਸੇ ਫੌਂਡਰੀਆਂ ਦੇ ਵਿੱਚ ਕੰਮ ਕੀਤਾ ਹੋਇਆ. ਐਂਡ ਦੇ ਵਰਕਡ ਵੈਰੀ ਵੈਰੀ ਹਾਰਡ. ਇੱਕ ਮੰਜੀ ਹੁੰਦੀ ਸੀ ਤੇ 2 ਸ਼ਿਫਟਾਂ ਲਗਾਉਂਦੇ ਸੀ. ਇੱਕ ਸਵੇਰੇ ਬੰਦਾ ਸੌਂਦਾ ਸੀ ਤੇ ਇੱਕ ਰਾਤ ਨੂੰ ਸੌਂਦਾ ਸੀ. ਸੋ ਅਗਰ ਅੱਜ ਉਹ ਬੱਚੇ ਭੁੱਲ ਗਏ ਨੇ ਔਰ ਆਪਣੇ ਮਾਂ-ਬਾਪ ਨੂੰ, ਬੁੱਢਿਆਂ ਨੂੰ ਅਗਰ ਟਰੀਟ ਅੱਛਾ ਨਹੀਂ ਕਰਦੇ ਤੇ ਉਹਨਾਂ ਦੀ ਇਹ ਬੈਡ ਲੱਕ ਹੈ. ਕਿਉਂਕਿ ਕੋਈ ਪਤਾ ਨਹੀਂ ਕਿ ਭੈੜਾ ਟਾਈਮ ਕਿਸ ਵੇਲੇ ਤੁਹਾਡੇ 'ਤੇ ਆ ਜਾਣਾ. ਯਾਰ ਜਦੋਂ ਇੱਕ ਬੱਚਾ ਆਪਣੇ ਮਾਂ ਪਿਓ ਨੂੰ ਕਹੇ ਡੈਡ ਤੁਹਾਨੂੰ ਕੀ ਪਤਾ ਹੈ, ਯਾਰ ਯੂ ਨੋ ਹਾਊ ਕੈਨ ਯੂ ਸੇ ਦੈਟ. ਦੇਖੋ ਇਹ ਅਫਸੋਸ ਦੀ ਗੱਲ ਹੈ, ਜਿਹੜਾ ਬੱਚਾ ਆਪਣੇ ਮਾਂ-ਬਾਪ 'ਤੇ ਕੀਤੇ, ਜੋ ਅੱਜ ਬੱਚੇ ਸਾਡੇ, ਮੈਂ ਨਹੀਂ ਆਮ ਨਾਟ ਜਨਰਲਾਈਜ਼ਿੰਗ, ਕਈ ਬੱਚੇ ਬਹੁਤ ਅੱਛੇ ਵੀ ਹੈਗੇ, ਨਹੀਂ ਹੈ, ਬਿਲਕੁਲ ਹੈ ਯਾਰ, ਕਈ ਬੱਚੇ ਹੈਗੇ ਨੇ ਜਿਹੜੇ ਇਹ ਚੀਜ਼ ਸੋਚਦੇ ਨਹੀਂ ਕਿ ਸਾਡੇ ਮਾਂ-ਬਾਪ ਨੇ ਕੀ ਤਕਲੀਫਾਂ ਕੀਤੀਆਂ, ਕਿੱਥੇ ਗਏ ਅਤੇ ਸਾਨੂੰ ਕਿੱਥੇ ਇਹਨਾਂ ਨੇ ਪਹੁੰਚਾਇਆ. ਅੱਜ ਅਸੀਂ ਬੜੇ ਖੁਸ਼ਕਿਸਮਤ ਹੈਗੇ ਹਾਂ ਕਿ ਸਾਡਾ ਸਾਰਿਆਂ ਨਾਲੋਂ ਵੱਡਾ ਏਮ ਹੈ ਸੀ ਕਿ ਬੱਚਿਆਂ ਨੂੰ ਐਜੂਕੇਟ ਕਰੀਏ. ਜਦੋਂ ਅਸੀਂ ਨਵੇਂ ਆਏ, ਬੜੀ ਡਿਫੀਕਲਟੀ ਸੀ, ਸਪੈਸ਼ਲੀ ਪੱਗ ਦੇ ਨਾਲ. ਮੇਰਾ ਐਲਡੈਸਟ ਪੁੱਤਰ ਜਿਹੜਾ ਹੈ ਉਹ ਇੱਥੇ ਲੈਂਪਟਨ ਸਕੂਲ ਪੜ੍ਹਦਾ ਸੀ ਅਤੇ ਉਹਨੂੰ ਕਾਫੀ ਤੰਗ ਕਰਦੇ ਸੀ ਗੋਰੇ. ਸੋ ਯੂ ਨੋ ਜਿਹੜੀਆਂ ਲੜਕੀਆਂ ਸੀ ਉਹ ਠੀਕ ਹੈ, ਉਹਨਾਂ ਨੂੰ ਇੰਨੀ ਪ੍ਰੋਬਲਮ ਨਹੀਂ ਹੋਈ.
ਬਟ ਉਸ ਵੇਲੇ ਕਾਫੀ ਪ੍ਰੋਬਲਮ ਸੀਗੀ, ਸਪੈਸ਼ਲੀ ਜਿਹੜੇ ਬੱਚੇ ਨੇ ਪੱਗਾਂ ਰੱਖੀਆਂ। ਔਰ ਮੈਂ ਵੈਰੀ ਪ੍ਰਾਊਡ ਟੂ ਸੇ ਦੈਟ ਅੱਜ ਤੱਕ ਹੁਣ ਮੇਰਾ ਬੱਚਾ elder son is grown up, is married, he's got a son who's married and a granddaughter. So Really? And they all wear So turban. ਕਿੰਨੀ ਜਨਰੇਸ਼ਨ ਹੋ ਗਈ ਤੁਹਾਡੀ ਆਪਣੀ ਹੁਣ? मैं I'm a great grandfather. ਗ੍ਰੇਟ ਗ੍ਰੈਂਡਫਾਦਰ। हाँ ਕੀ ਬਾਤ ਹੈ, ਬਹੁਤ ਮੁਬਾਰਕ ਹੋਵੇ ਭਾਜੀ। ਚਲੋ ਰੱਬ ਜੀ। ਉਮੀਦ ਪ੍ਰੇ ਕਰਦੇ ਹਾਂ ਅਰਦਾਸ ਲੰਬੀ ਉਮਰ ਦੇਵੇ ਰੱਬ ਤੁਹਾਨੂੰ। बहुत कुछ देखो महाराज ने बहुत कुछ ਦਿੱਤਾ है। बस I can't I just wish well for future children। ਔਰ ਮੈਂ ਹੀ ਪ੍ਰੇ ਕਰਦਾ ਸਾਰਿਆਂ ਵਾਸਤੇ, ਬੱਚਿਆਂ ਵਾਸਤੇ, ਕਿ ਤੁਸੀਂ ਜੋ ਤੁਹਾਡੇ ਮਾਂ-ਬਾਪ ਨੇ ਕੀਤਾ ਤੁਹਾਡੇ ਵਾਸਤੇ, ਡੋਂਟ ਫੋਰਗੇਟ, ਰਿਸਪੈਕਟ ਇਟ, ਬਿਕੋਜ਼ ਵਾਟ ਦੇ ਹੈਵ ਗੋਨ ਥਰੂ। ਬੜੇ ਘੱਟ ਮਾਂ-ਬਾਪ ਇਹ ਸੈਕਰੀਫਾਈਸ ਕਰ ਸਕਦੇ। ਰਗਵੀਰ ਜੀ ਆਪਾਂ ਟਾਈਮ ਬੜੀ ਫਾਸਟ ਜਾ ਰਿਹਾ, ਤੁਸੀਂ ਬਿਲੀਵ ਕਰਦੇ ਹਾਫ ਟਾਈਮ ਹੋ ਗਿਆ। ਅੱਛਾ। ਹਾਂ ਆਪਾਂ ਥੋੜੀ ਬ੍ਰੇਕ ਲੈਣੇ ਆ, ਗੱਲਾਂ ਬੜੀਆਂ ਕਰਨੀਆਂ, ਪਤਾ ਨਹੀਂ ਖਤਮ ਹੋਣਗੀਆਂ ਸਾਰੇ ਨਹੀਂ। ਬੜੀ ਯਾਦਦਾਰ ਜਿੱਥੇ ਵੀ ਤੁਸੀਂ ਬੈਠੇ ਸੁਣਦੇ ਪਏ ਹੋ, ਪਲੀਜ਼ ਸਟੇ ਟਿਊਨਡ ਇਨ। ਥੋੜੀ ਜਿਹੀ ਬ੍ਰੇਕ ਲੈ ਕੇ ਅਸੀਂ ਹੁਣੇ ਵਾਪਸ ਆਉਂਦੇ ਹਾਂ, ਹੋਰ ਬੜੀਆਂ ਇੰਟਰਸਟਿੰਗ ਗੱਲਾਂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ। ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ, ਵੈਲਕਮ ਬੈਕ ਇਨ ਦ ਸੈਕਿੰਡ ਪਾਰਟ। ਉਮੀਦ ਰੱਖਦਾ ਤੁਸੀਂ ਇੰਜੋਏ ਕਰਦੇ ਹੋਗੇ। ਪਲੀਜ਼ ਸਟੇ ਅਨਦਰ ਹਾਫ ਐਨ ਆਵਰ, ਬੜੇ ਇੰਟਰਸਟਿੰਗ ਗੱਲਾਂ ਕਰਾਂਗੇ। ਬੜਾ ਇੱਕ ਇੰਪੋਰਟੈਂਟ ਗੱਲ ਕਿਉਂ ਮੈਂ ਇੱਦਾਂ ਦੇ ਗੈਸਟ ਲੈ ਕੇ ਆਉਂਦਾ, ਜਦੋਂ ਮੈਂ ਦੱਸਿਆ अर्ਲੀ 70 ਦੇ ਵਿੱਚ ਬੜਾ ਇਹਨਾਂ ਨੇ ਮੇਜਰ ਕੰਮ ਕੀਤਾ, ਬ੍ਰੇਕ ਥਰੂ ਟੈਨਿਸ ਵਿੰਬਲਡਨ ਦੇ ਵਿੱਚ, ਜਿਹੜਾ ਵਰਲਡ ਦਾ ਆਈ ਡੋਨਟ ਨੋ ਵਾਟ ਲਫ਼ਜ਼ ਮੈਂ ਯੂਜ਼ ਕਰਾਂ, ਅਗਰ ਕਿਸੇ ਨੂੰ ਜਿੱਦਾਂ ਮੁਸਲਮਾਨ ਮੈਕਾ ਹੋਇਆ ਟੈਨਿਸ ਪਲੇਅਰ ਲਈ, ਜਿਹੜਾ ਵਿੰਬਲਡਨ ਨਹੀਂ ਹੈ ਤੇ ਉਹਦੇ ਲਈ ਕੁਝ ਨਹੀਂ ਹੈਗਾ ਫਿਰ। ਬਿਲਕੁਲ, ਵੈਰੀ ਟਰੂ। ਹਾਂ, ਤੇ ਹੁਣ ਤੁਸੀਂ ਨਾ ਆਪਾਂ ਗੱਲ ਕਰਦੇ ਹਾਂ, ਤੁਸੀਂ ਭਾਜੀ ਲਾਇਨਸ ਕਲੱਬ ਦੇ ਮੈਂਬਰ ਹੈਗੇ ਆ, ਮਾਸੋਨਿਕ ਲੌਜ ਦੇ ਵੀ ਫਾਊਂਡਰ ਹੈਗੇ ਉਹਦੇ ਸ਼ਾਇਦ। ਮੈਂ ਜਦੋਂ ਆਇਆ ਤੇ ਮੈਂ ਫਾਊਂਡਰ ਮੈਂਬਰ ਆਫ ਮਾਸੋਨਿਕ ਲੌਜ, ਇਕੁਏਟਰ ਲੌਜ, ਐਂਡ ਆਈ ਜੁਆਇਨ ਬ੍ਰਿਟਿਸ਼ ਟੈਨਿਸ ਅੰਪਾਇਰਸ ਐਸੋਸੀਏਸ਼ਨ। ਮੈਂ ਤੁਸੀਂ ਇੱਥੇ ਆਣ ਕੇ ਟੈਨਿਸ ਨਹੀਂ ਖੇਲੇ ਨਾ? ਕਿਤੇ ਇੱਥੇ ਮੈਂ ਖੇਲਿਆ, ਮੈਂ ਇੱਥੇ ਆਇਆ ਨਾ ਜਦੋਂ, ਐਜ਼ ਅ ਮੈਟਰ ਫੈਕਟ ਮੈਂ ਕੀਨੀਆ 'ਚ ਇਨਵੋਲਵ ਸੀ ਇਨ ਟੈਨਿਸ। ਕੀਨੀਆ ਲੌਨ ਟੈਨਿਸ ਐਸੋਸੀਏਸ਼ਨ ਸੀ ਨਾ, ਆਈ ਵਾਜ਼ ਵੈਰੀ ਮਚ ਇਨਵੋਲਵ ਵਿਦ ਦੈਮ। ਅਤੇ ਉੱਥੇ ਬਿਫੋਰ ਆਈ ਕੇਮ ਹੇਅਰ 72 ਦੇ ਵਿੱਚ 5 top handsome players from Europe, America, they came, like Stan Smith, Tom Ocker, Roger Taylor, John Newcomb, Tony Roach. Boris Becker? Not Boris Becker. Jimmy Connors? No. These are previous, when they came to Kenya to play exhibition matches. Acha. I was very much involved in it, and I knew all these names. I knew them personally, ਕਿਉਂਕਿ ਉਸ ਵੇਲੇ ਕੋਈ ਪੈਸਾ ਇਨਵੋਲਵ ਨਹੀਂ ਸੀ। ਅਸੀਂ ਲੋਕ ਮੇਨਲੀ ਇਹਨਾਂ ਨੂੰ ਆਪਣੇ ਘਰ ਰੱਖਦੇ ਸੀ, ਅਤੇ we used to collect money from different companies by air ਮੰਗਾਉਣਾ ਕਿਸੇ ਨੂੰ, this is how when there was no money। ਆਪਾਂ ਹੁਣ ਵਿੰਬਲਡਨ ਦੀ ਗੱਲ ਕਰਦੇ, ਪਹਿਲਾਂ ਮੈਂ ਸੁਖਦੇਵ ਨੂੰ ਕਹਾਂਗਾ ਜ਼ਰਾ ਫੋਟੋ ਦਿਖਾ ਦੇਣ, ਫਿਰ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਹੁਣ ਤੁਸੀਂ ਫੋਟੋ ਦੇਖ ਰਹੇ ਹੋ, ਦਿਸ ਇਜ਼ 72 ਦੀ ਹੈਗੀ ਆ, ਹੈ ਨਾ? 72 ਦੇ ਬਾਅਦ ਦੀ ਹੈ ਸਾਡੀ, ਆਈ ਡੋਂਟ ਰਿਮੈਂਬਰ। ਤੇ ਉਹ ਥੱਲੇ ਜਿਹੜਾ ਕੱਲਾ ਹੈਗਾ, ਕੌਣ ਪਲੇਅਰ ਆ? ਹੂ ਇਜ਼ ਦੈਟ ਗਾਈ? ਆਈ ਥਿੰਕ ਦੈਟਸ ਪੈਟ ਕੈਸ਼। ਨਹੀਂ, ਪੈਟ ਕੈਸ਼ ਨਹੀਂ, ਪੈਟ ਕੈਸ਼ ਇਜ਼ ਔਨ ਦ ਟੌਪ। On the top, ਜਿਹੜਾ ਬਾਲ ਦੇ ਨਾਲ ਹੈ, and he won the champion, he became a Wimbledon champion। ਤੇ ਥੱਲੇ ਵਾਲਾ ਜਿਹੜੇ ਲੈਂਡਰ ਹੈਗਾ, ਲੈਂਡਰ very good player, unfortunately he never won Wimbledon, but he won all other major tournaments। and that's the Sardar in ਦਸਤਾਰ ਦੇ ਵਿੱਚ 72 ਦੇ ਵਿੱਚ ਹੈ। I joined 73। how I, as a matter of fact, I must tell you that ਜਿਹੜੇ top 5 handsome players came to do exhibition matches in Kenya। Stan Smith ਉਸੇ ਸਾਲ ਇੱਥੇ ਆਇਆ, he played at Wimbledon and won Wimbledon। Okay। ਤੇ anyhow, ਮੇਰੇ involvement in tennis has been from Kenya onwards। ਹਾਂਜੀ, ਤੇ ਜਦੋਂ ਇਹ ਪੈਟ ਕੈਸ਼ ਜਦੋਂ ਜਿੱਤਿਆ ਆਪਣਾ ਫਾਈਨਲ, I was one of the linesmen at his match, so they all know me from there। ਜੀ ਮੇਰਾ ਬਹੁਤ ਇੰਪੋਰਟੈਂਟ ਗੱਲ ਹੈ, ਬਿਕੋਜ਼ ਤੁਸੀਂ ਜਿੰਨਾ ਵੀ ਲੋਕਾਂ ਨੇ ਕੋਈ ਜਾਣਦੇ ਨਹੀਂ ਹੋਗੇ, ਤੁਹਾਨੂੰ ਕੋਈ ਜਾਣਦੇ ਸੀ, ਕੋਈ ਨਹੀਂ ਸੀ ਜਾਣਦੇ, ਲੇਕਿਨ ਸਰਦਾਰ ਦੇਖਿਆ ਸੀਗਾ ਵਿੰਬਲਡਨ ਦੇ ਵਿੱਚ ਦਸਤਾਰ ਪਾ ਕੇ ਖੜਾ ਉੱਥੇ ਲਾਈਨਸਮੈਨ ਦਾ। ਬੜੀ ਫਕਰ ਯਾਰ ਬੰਦੇ ਨੂੰ
ਆਪਣੀ ਕਮਿਊਨਿਟੀ ਜ਼ਰੂਰ ਹੈਗਾ ਜਦੋਂ ਅਸੀਂ ਕਿਤੇ ਦੇਖਦੇ ਹਾਂ ਕੋਈ ਸਰਦਾਰ ਕੁਝ ਕੰਮ ਕਰਦਾ ਨਾ ਬੜਾ ਰੈਕਗਨਾਈਜ਼ ਕਰਦੇ ਹਾਂ ਬੜਾ proud feel ਕਰਦੇ। ਪ੍ਰਾਊਡ ਫੀਲ ਕਰਦੇ ਕਿ ਸਾਡਾ ਭਰਾ ਉੱਥੇ ਕਿੱਥੇ ਜਗ੍ਹਾ ਤੇ ਪਹੁੰਚ। ਜਗ੍ਹਾ ਤੇ ਪਹੁੰਚਿਆ ਹੋਇਆ। ਵਾਟ ਡਿਡ ਯੂ ਹੈਵ ਟੂ ਡੂ ਟੂ ਗੈਟ ਇਨ ਦੇਅਰ? ਦੇਖੋ ਜੀ ਸਰ ਨਾਲ ਵੱਡੀ ਗੱਲ ਹੈ ਕਿ ਗੁਰੂ ਮਹਾਰਾਜ ਦੀ ਬੜੀ ਕਿਰਪਾ ਸੀ। ਮੈਂ ਜਦੋਂ ਇੱਥੇ ਆਇਆ when I came to the country, I joined a very small club in Hounslow at the end of the Hounslow High Street. I was the only Indian. Luckily, I was a good tennis player, so everybody wanted to play with me and be my partner. ਤੇ ਉੱਥੇ ਇੱਕ young ਕੁੜੀ ਸੀਗੀ. Her father had a hotel in Richmond Hill, and she was a security officer at Dickens and Jones in Richmond. So she said to me that I want to take you to Wimbledon. ਅੱਛਾ ਉਹਨੇ ਕਿਹਾ ਹੈ? She is the one, and she said my aunt is one of the tennis umpires, and I want you to meet her as well. So she was the one who introduced me to the umpires, British Tennis Umpires Association. And when she introduced me, and when they knew that I played tennis and I did a lot in Kenya, and they were very, very happy. They said, please, we would love you to join us. ਅੱਛਾ ਪਹਿਲੇ ਹੋ ਗਿਆ acceptance ਹੋ ਗਈ ਹੈ? Acceptance, but you have to go through some tests and all that. I was checked by one of the senior umpires and all that, and they said, we love you and we want you to start. ਪਰ ਜਿਵੇਂ ਜੀ ਉਸ ਟਾਈਮ ਦੇ ਉੱਪਰ ਹਾਂਜੀ ਜਦੋਂ ਤੁਸੀਂ ਸੀਗੇ ਲਾਈਨਸ ਉੱਪਰ ਮੈਨੂੰ ਯਾਦ ਆ ਮੈਂ ਟੈਨਿਸ ਬਹੁਤ ਇੰਟਰਸਟ ਨਾਲ ਦੇਖਦਾ। ਮੇਰੀ ਫੇਵਰੇਟ ਗੇਮ ਹੈਗੀ ਆ ਰੀਅਲੀ ਬਿਕਾਜ਼ ਆਈ ਯੂਜ਼ਡ ਟੂ ਪਲੇ ਐਜ਼ ਵੈਲ, ਬਟ ਦੈਨ ਅੱਗੇ ਨਹੀਂ ਉਹਨੂੰ ਪਰਸਿਊ ਕਰ ਸਕਿਆ। ਜਦੋਂ ਮੈਂ ਪਹਿਲਾਂ ਨਾਮ ਲੈ ਕੇ ਆਇਆ ਸੀ ਬੋਰਿਸ ਬੇਕਰ ਹੋਇਆ, ਬੋਗ ਹੋਇਆ, ਜਿਮੀ ਕੋਨਸ ਹੋਇਆ, ਮੈਕਨਰੋ, ਜੋ ਉਹ ਆਪਣੀ ਲੜਕੀ ਸੀਗੀ ਸਟੈਫੀ ਗ੍ਰਾਫ, ਹਾਂਜੀ ਹੈ ਨਾ? ਸਟੈਫੀ ਤੇ ਤੁਸੀਂ ਉਹ ਸਾਰਿਆਂ ਨੂੰ ਤਾਂ ਪਰਸਨਲੀ 1-to-1 ਜਾਣਦੇ ਹੋ? ਨਹੀਂ ਮੈਂ ਸਾਰਿਆਂ ਦੇਖੋ ਜੀ ਸਾਰਿਆਂ ਨਾਲ ਵੱਡੀ ਗੱਲ ਹੈ ਕਿ 300 ਅੰਪਾਇਰ ਹੁੰਦੇ ਸੀ। 300 ਅੰਪਾਇਰ ਦੇ ਮੈਂ ਇਕੱਲਾ ਇੱਕ ਪੱਗ ਵਾਲਾ ਸੀ। ਏਸ਼ੀਆ ਦੀ ਤੁਸੀਂ ਪਹਿਲਾਂ ਇਕੱਲੇ ਸੀ? ਪਹਿਲਾਂ ਮੈਂ ਇਕੱਲਾ ਵਿਦ ਦ ਟਰਬਨ। ਔਰ ਸਾਰਿਆਂ ਨਾਲ ਵੱਡੀ ਗੱਲ ਹੈ ਕਿ ਮੈਂ ਜਿਸ ਵੇਲੇ ਉੱਥੇ ਗਿਆ ਪਹਿਲੀ ਵਾਰੀ ਵਿੰਬਲਡਨ, ਮੈਂ ਘਰੋਂ ਅਰਦਾਸ ਕਰਕੇ ਗਿਆ ਕਿ ਬਾਬਾ ਜੀ ਇਹ ਪੱਗ ਦੀ ਇੱਜ਼ਤ ਰੱਖਣਾ। ਕੀ ਬਾਤ ਹੈ ਜੀ, ਵੈਰੀ ਨਾਈਸ। ਤੇ ਮੈਂ ਤਾਂ ਇਹ ਕਹਾਂਗਾ ਸਭ ਨੂੰ, ਬੜਾ ਭਾਰ ਹੈ ਸਿਰ ਦੇ ਉੱਪਰ। ਦੇਖੋ ਜੀ ਅਸੀਂ ਜਿਹੜੇ ਸਿੱਖ ਹੈਗੇ ਆ ਅਸੀਂ ਸਾਰੇ ਰਿਲੀਜਨ ਨੂੰ ਰਿਸਪੈਕਟ ਕਰਦੇ ਹਾਂ। ਮੈਂ ਤਾਂ ਸਾਰਿਆਂ ਨੂੰ ਇਹੀ ਕਹਾਂਗਾ ਜਿਸ ਰਿਲੀਜਨ 'ਚ ਤੁਸੀਂ ਬੋਰਨ ਹੋ ਉਹਦੀ ਰਿਸਪੈਕਟ ਕਰੋ। ਅਗਰ ਉਹ ਰਿਲੀਜਨ ਨੂੰ ਤੁਸੀਂ ਰਿਸਪੈਕਟ ਕਰੋਗੇ ਤਾਂ ਵਰਲਡ ਵਿਲ ਰਿਸਪੈਕਟ ਯੂ। ਯਾਰ ਇੱਕ ਦੇਖੋ ਗੱਲ ਤੁਸੀਂ ਗੱਲਾਂ 'ਚ ਮੇਰੇ ਦਿਮਾਗ 'ਚ ਆ ਰਹੀ ਹੈ ਹੁਣ, ਮੈਂ ਪਿੱਛੇ ਗੱਲ ਕਰਦਾ ਹੁੰਦਾ ਏਸ਼ੀਅਨ ਹੈਗਾ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਜਿਹਦੇ ਤੁਹਾਨੂੰ ਜਾਣਦੇ ਉਹਨਾਂ ਨੂੰ ਪਤਾ ਤੁਹਾਡਾ ਸਿਰਫ ਹੈ, ਜਾਂ ਤੁਹਾਡੇ ਰਿਸ਼ਤੇਦਾਰਾਂ ਨੂੰ ਯਾਰਾਂ ਦੋਸਤਾਂ ਨੂੰ। ਸਰਦਾਰ ਹੈਗਾ, ਦਸਤਾਰ ਬੰਨੀ ਹੈ, ਤੁਹਾਡੇ ਨੇਬਰ ਨੂੰ ਤੁਹਾਡੇ ਬਾਰੇ ਨਾ ਪਤਾ ਹੋਵੇ, ਲੇਕਿਨ ਤੁਸੀਂ ਸਾਰੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਹੋ। ਇੱਕ ਤਾਂ ਏਸ਼ੀਅਨ ਹੋ, ਉੱਥੋਂ ਸਰਦਾਰ ਹੋ, ਕਿੰਨੀ ਵੱਡੀ ਰਿਸਪੌਂਸਿਬਿਲਿਟੀ ਹੈ ਕਿ ਜੇ ਮੈਂ ਕੁਝ ਖਰਾਬ ਕੀਤਾ ਆਪਣਾ ਕੌਮ ਦਾ ਨਾਮ ਖਰਾਬ। ਦੇਖੋ ਮੈਂ ਜਿਸ ਤਰ੍ਹਾਂ ਕਹਿ ਕੇ ਗੁਰੂ ਮਹਾਰਾਜ ਦੀ ਕਿਰਪਾ ਸੀ, ਮੈਂ ਤਾਂ ਜਿਹੜਾ ਦੇਖੋ ਫਾਊਂਡਰ ਮੈਂਬਰ ਇਕੁਏਟਰ ਲੌਜ ਲਾਇਨਸ ਕਲੱਬ, ਮੈਂ ਉਹਦੇ ਦੇਖਿਆ ਉਹਦੇ ਸਿਰਫ ਏਸ਼ੀਅਨ ਸੀਗੇ ਸਾਰੇ। ਅਤੇ ਮੈਂ ਕਿਹਾ ਅਸੀਂ ਇਹ ਮੁਲਕ 'ਚ ਆਏ ਹਾਂ ਤਾਂ ਗੋਰਿਆਂ ਦੇ ਮੁਲਕ 'ਚ ਉਹਨਾਂ ਨੂੰ ਦੱਸਣਾ ਚਾਹੁੰਦਾ ਹੈ ਕਿ ਅਸੀਂ ਲੋਕ ਸਿਰਫ ਇੱਥੇ ਪੈਸਾ ਕਮਾਉਣ ਨਹੀਂ ਆਏ, ਅਸੀਂ ਕੰਟਰੀ ਵਾਸਤੇ ਕੁਛ ਕਰਨਾ ਵੀ ਚਾਹੁੰਦੇ ਹਾਂ। ਵੀ ਵਾਂਟ ਬੀ ਪਾਰਟ ਆਫ ਯੂ ਐਂਡ ਵੀ ਹੈਵ ਟੂ ਸ਼ੋ ਦੈਮ। ਔਰ ਸੈਕੰਡਲੀ ਸਰ ਨਾਲ ਮੇਰਾ ਵੱਡਾ ਏਮ ਹੈ ਸੀ ਕਿ ਪੱਗ ਦੇ ਨਾਲ ਮੈਂ ਯੰਗਸਟਰਸ ਜਿਹੜੇ ਸਾਡੇ ਨੇ ਉਹ ਦੇਖਣ ਕਿ ਇੱਕ ਪੱਗ ਚੀਜ਼ ਐਸੀ ਹੈ ਜਿਹਦੇ ਨਾਲ ਅਗਰ ਤੁਸੀਂ ਪੱਗ ਨੂੰ ਰਿਸਪੈਕਟ ਕਰਦੇ ਹੋ ਨਾ, the world will respect you and there are nothing will stop you. I can very proudly say, and I'm sure that a lot of people must be listening to this, lot of youngsters used to say that you made us proud. We followed you, and when we used to see you with the turban at Wimbledon, which was a very rare thing, you made us proud. And what we are today, wearing a turban and all that, we want to thank you. ਮੈਂ ਇੱਥੋਂ ਹੁਣ ਸ਼ੁਰੂ ਕਰਦਾ। ਮੇਰਾ ਮਕਸਦ ਤੁਹਾਨੂੰ ਇੱਥੇ ਲੈ ਕੇ ਆਉਂਦਾ ਹੀ ਹੈਗਾ ਲੈਗੇਸੀ ਜੋ ਸੀਗੀ, ਜੋ ਚੱਲੀ ਤੁਸੀਂ ਸਟਾਰਟ ਕੀਤੀ, ਉਹ ਯੂ ਵਰ ਦਾ ਫਸਟ ਵਨ, ਯੂ ਦਾ ਲਾਸਟ ਵਨ। ਵੀ ਹੈਵ ਨੋ ਸੀਨ ਆਫਟਰ ਦੈਟ। ਕਿਉਂ ਇੱਦਾਂ ਹੋ ਰਿਹਾ? ਵਾਈ ਆ ਬੱਚੇ ਕਿਉਂ ਨਹੀਂ ਇੰਟਰਸਟਡ ਹੈਗੇ? ਬਿਕੋਜ਼ ਯਾਰ ਹਾਲੇ ਵੀ ਤੁਹਾਨੂੰ ਕਹਿੰਦਾ ਇਸ ਟਾਈਮ ਦੇ ਉੱਪਰ 21st ਸੈਂਚੁਰੀ ਆਪਣਾ ਸਰਦਾਰ ਵਿੰਬਲਡਨ ਹੋਰ ਜਗ੍ਹਾ ਦੇ ਉੱਪਰ ਵੀ
ਕਿਤੇ ਦਿਖਾਈ ਦੇਵੇ ਨਾ ਤੇ ਬੜੀ ਫਖਰ ਵਾਲੀ ਗੱਲ ਹੈ। ਦੇਖੋ ਜੀ ਤੁਹਾਡੀ ਗੱਲ ਬਿਲਕੁਲ ਠੀਕ ਹੈ। ਗੱਲ ਹੈ ਕਿ ਟੈਨਿਸ ਪਲੇਅਰ ਬਣਨਾ ਕੋਈ ਆਸਾਨ ਕੰਮ ਨਹੀਂ ਹੈ। ਨਹੀਂ ਚਲੋ ਪਹਿਲਾਂ ਤੁਸੀਂ ਮੈਂ ਮੰਨਦਾ ਹੈਗਾ ਬੜੀ ਕਮਿਟਮੈਂਟ ਹੁੰਦੀ ਹੈ, ਛੋਟੀ ਏਜ ਤੋਂ ਸ਼ੁਰੂ ਕਰਨਾ ਪੈਂਦਾ ਹੈ। ਬਿਲਕੁਲ। ਅਗਰ ਤੁਹਾਨੂੰ ਟਾਈਮ ਨਹੀਂ ਲੱਗਿਆ, ਤੁਹਾਨੂੰ ਸਪਾਂਸਰਸ਼ਿਪ ਨਹੀਂ ਮਿਲੀ, ਫੈਮਿਲੀ ਵੱਲੋਂ ਤੁਹਾਨੂੰ ਸਪੋਰਟ ਨਹੀਂ ਮਿਲੀ, ਲੇਕਿਨ ਤੁਸੀਂ ਥੋੜ੍ਹਾ ਬਹੁਤਾ ਟੈਨਿਸ ਕਰਕੇ ਬਟ ਯੂ ਡਿਡਨਟ ਡੂ ਦ ਟੈਨਿਸ, ਤੁਸੀਂ ਇੱਧਰਲੇ ਪਾਸੇ ਅੰਪਾਇਰ ਵੱਲ ਆ ਗਏ, ਬੜੇ ਵੱਡਾ ਉਹ ਵੀ ਅਚੀਵਮੈਂਟ ਹੈਗੀ ਹੈ। ਦੇਖੋ ਜੀ ਅੰਪਾਇਰਿੰਗ ਮੈਂ ਕੀਨੇ ਵੀ ਕਰਦਾ ਰਿਹਾ। ਇੱਥੇ ਆ ਕੇ ਬੜਾ ਫੋਰਚੂਨੇਟ ਸੀ ਕਿ ਮੈਂ ਬ੍ਰਿਟਿਸ਼ ਟੈਨਿਸ ਅੰਪਾਇਰ ਐਸੋਸੀਏਸ਼ਨ ਨਾਲ ਜੁਆਇਨ ਕਰ ਲਿਆ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਸਿਰਫ ਵਿੰਬਲਡਨ ਹੀ ਕਰਨਾ, ਹਾਂ ਕੋਈ ਵੀ ਟੂਰਨਾਮੈਂਟ ਜਿਹੜਾ ਜਿੱਥੇ ਹੈ ਵੀ ਕੈਨ ਗੋ। ਅਤੇ ਮੈਂ ਬੜੇ ਲੋਕਲ ਛੋਟੇ ਛੋਟੇ ਟੂਰਨਾਮੈਂਟ ਵੀ ਕੀਤੇ ਇੱਥੇ ਵਿੰਬਲਡਨ ਦੇ ਵਿੱਚ। ਇਹ ਮੈਂ ਜਿਸਾਂ ਕਹਿ ਰਿਹਾ ਘੜੀ ਮੁੜੀ ਕਹਿ ਰਿਹਾ, ਇਹ ਗੁਰੂ ਮਹਾਰਾਜ ਦੀ ਕਿਰਪਾ ਸੀ ਕਿ ਇੱਕ ਮੈਂ ਬੜਾ ਸਮਾਰਟ ਸਰਦਾਰ ਸੀ। ਬਈ ਹੁਣ ਵੀ ਹੈਗੇ ਨਾ ਯਾਰ, ਹੁਣ ਵੀ ਹੈਗੇ, ਤਾਂ ਦੀ ਗੱਲ ਨਹੀਂ ਹੈ। ਮੇਰੀ ਵੋਇਸ ਜਿਹੜੀ ਸੀ ਨਾ ਵਾਜ਼ ਲਾਈਕ ਏ ਵੋਇਸ ਕਮਿੰਗ ਲਾਈਕ ਏ ਲਾਈਨ। ਜਿਹੜਾ ਮੈਂ ਕਾਲ ਕਰਦਾ ਸੀ ਪਲੇਅਰ ਕਦੇ ਆਬਜੈਕਟ ਨਹੀਂ ਕਰਦੇ ਸੀ, ਉਹ ਆਪਣੇ ਕੋਚ ਦੇ ਨਾਲ ਦੇਖਦੇ ਸੀ ਅਤੇ ਉਹਨੂੰ ਨੋਟ ਕਰ ਦਿੰਦਾ ਸੀ ਕਿ ਅਸੀਂ ਕਾਲ ਕਰਦਾ। ਵੈਰੀ ਰੇਅਰਲੀ ਐਨੀਬਡੀ ਆਬਜੈਕਟਿਡ ਐਂਡ ਦ ਓਨਲੀ ਪਰਸਨ ਜਿਹੜਾ ਆਬਜੈਕਟ ਕਰਦਾ ਸੀ ਉਹ ਮੈਕਨਰੋ ਸੀ, ਕਿਉਂਕਿ ਮੈਕਨਰੋ ਆਪਣੇ ਟਾਈਮ 'ਤੇ ਵਾਜ਼ ਏ ਵੈਰੀ ਟੌਪ ਪਲੇਅਰ, ਹਾਂਜੀ, ਬਟ ਵੈਰੀ ਸਪੋਇਲਡ, ਹੀ ਵਾਜ਼ ਅ ਬ੍ਰੈਟ। ਉਹ ਚਾਹੁੰਦਾ ਸੀ that every umpire and linesman should call to his satisfaction. But I never went with his liking. His demands, sir. But I did what was right. I couldn't care less whether it was McEnroe or an ordinary player. That's why I got this kind of respect, because to me, I was doing a fair job, an honest job, whatever to my knowledge I could do, the best I did. So McEnroe didn't like me at all because I would never take his side. But you see, you got to understand that tennis is such a thing, like McEnroe being a top player, they can't throw him out. If they throw him out, the tournament is finished. Bilkul, no? So these unfortunate officials had to go through with him. And many times they asked me, if you don't want to win his match, let us know. I said, no, I'm not scared of him. I'm there to do my job, no matter who he plays. ਰਗਬੀਰ ਜੀ ਇੱਕ ਗੱਲ ਫਿਰ ਮੈਂ ਵਾਪਸ ਕਰ ਕਿ ਜਿੱਥੇ ਵੀ ਤੁਸੀਂ ਬੱਚੇ ਦੇਖਦੇ ਹੋ ਨਾ, ਇੱਕ ਮੈਨੂੰ ਬੜਾ ਦੁੱਖ ਹੋ ਰਿਹਾ, ਬਹੁਤ ਟਾਈਮ ਲੱਗਿਆ ਤੁਹਾਨੂੰ ਲੈ ਕੇ ਆਉਣ ਦਾ, ਕਿ ਜਦੋਂ ਮੈਨੂੰ ਮੌਕਾ ਲੱਗਿਆ, ਜਦੋਂ ਮੈਂ ਕਿਉਂਕਿ ਕਿਸੇ ਨੂੰ ਲੱਭਣਾ ਬੜਾ ਆਪਣੇ ਕਨੈਕਸ਼ਨਾਂ ਲੂਜ਼ ਹੋ ਗਈਆਂ ਜਦੋਂ ਲੋਕ UK 'ਚ ਆਏ ਆ, ਤਾਂ ਯਾਰੀ ਦੋਸਤੀ ਛੱਡੋ, ਰਿਸ਼ਤੇਦਾਰ ਵੀ ਦੂਰ ਬਹੁਤ ਹੋ ਗਏ ਹੈ, ਬਹੁਤ ਦੂਰ ਹੋ ਗਏ। ਫਿਰ ਇੱਕ ਦਫਾ ਜਦੋਂ ਕਨੈਕਸ਼ਨ ਟੁੱਟ ਜਾਂਦੀ ਹੈ, ਉਹ ਬਣਾਉਣਾ ਬੜਾ ਮੁਸ਼ਕਿਲ ਹੈ। ਸਮਬਡੀ ਵਿਲ ਹੈਵ ਟੂ ਮੇਕ ਅ ਮੂਵ। ਇੱਕ ਜਣਾ ਬੰਦਾ ਕਾਲ ਕਰਦਾ, ਉੱਥੋਂ ਫਿਰ ਵਾਪਸ ਰਿਸ਼ਤੇਦਾਰੀ ਤੁਰ ਪੈਂਦੀ ਹੈ। ਹਾਂਜੀ। ਪਰ ਅਸੀਂ ਇੰਨਾ ਈਗੋ 'ਚ ਆ ਜਾਂਦੇ ਹਾਂ, ਸੈਟਲ ਹੋ ਗਏ ਆ, ਕੰਟੀਨਿਊ ਕਿਸੇ ਦੀ ਲੋੜ ਨਹੀਂ ਹੈਗੀ, ਇੰਡੀਪੈਂਡੈਂਟ ਹੈਗੇ ਆ। ਸੋ ਅਸੀਂ ਪਤਾ ਨਹੀਂ ਕਿ ਅਦੋਂ ਅਸੀਂ ਡੈਡ ਐਂਡ ਵੱਲ ਤੁਰੇ ਜਾ ਰਹੇ ਹਾਂ। ਹੁਣ ਮੈਂ ਤੁਹਾਨੂੰ ਬੜੇ ਮੁਸ਼ਕਲ ਬੜੇ ਤਰੀਕੇ ਨਾਲ ਕਿਸੇ ਹੋਰ ਮੁਲਕ 'ਚੋਂ ਤੁਹਾਡਾ ਨੰਬਰ ਲੈ ਕੇ ਬਾਹਰੋਂ ਮੈਂ ਤੁਹਾਨੂੰ ਕੰਟੈਕਟ ਕੀਤਾ ਹੈਗਾ, ਬਿਕਾਜ਼ ਮੈਨੂੰ ਫੀਲ ਹੋਇਆ ਜਦੋਂ ਤੁਸੀਂ ਸਰਦਾਰ ਨੇ, ਤੁਸੀਂ ਪਹਿਲਾਂ ਤਾਂ ਇੱਕ ਹਿਸਟਰੀ ਬਣਾਈ ਹੈ। ਦਿਸ ਇਜ਼ ਇਨ ਦਾ ਹਿਸਟਰੀ ਕਿ ਸਰਦਾਰ ਫਸਟ ਟਾਈਮ ਏਸ਼ੀਅਨ ਬੰਦਾ ਉਹ ਸਰਦਾਰ ਆਇਆ ਵਿੰਬਲਡਨ ਦੇ ਵਿੱਚ। ਇਹ ਕੰਟੀਨਿਊ ਹੋਣੀ ਚਾਹੀਦੀ ਹੈ। ਜੋ ਵੀ ਘਰ ਬੈਠਾ ਕੋਈ ਵੀ ਬੰਦਾ ਦਸਤਾਰ ਦੇ ਨਾਲ ਆ, ਕਿਤੋਂ ਵੀ ਤੁਸੀਂ ਆਏ ਹੋਏ ਹੋ, ਕਿਉਂਕਿ ਮੇਰੀ ਕਨੈਕਸ਼ਨ ਜ਼ਿਆਦਾ ਕੀਨੀਆ ਵਾਲੇ ਦੇ ਨਾਲ ਆ, ਤਾਂ ਮੈਨੂੰ ਉੱਧਰ ਦੇ ਬੰਦੇ ਲੱਭ ਜਾਂਦੇ ਨੇ। ਤੁਸੀਂ ਕਿਸੇ ਮੁਲਕ 'ਚ ਆਉਂਦੇ, ਪਲੀਜ਼ ਮੈਨੂੰ ਤੁਸੀਂ ਕਾਲ ਕਰੋ। ਸਮਥਿੰਗ ਯੂ ਡਨ ਈਵਨ ਇਨ ਦਾ ਪਾਸਟ, ਹੁਣ ਤੁਸੀਂ ਰਿਟਾਇਰ ਹੋ ਗਏ, ਲੈਟਸ ਬ੍ਰਿੰਗ ਦੈਟ ਥਿੰਗ ਬੈਕ ਟੂ ਲਾਈਫ ਅਗੇਨ। ਦੇਖੋ ਜੀ, ਇਹ ਕੋਈ ਈਜ਼ੀ ਚੀਜ਼ ਨਹੀਂ ਹੈਗੀ। ਅੰਪਾਇਰਿੰਗ ਦੇ ਵਿੱਚ ਇਜ਼ ਏ ਵੈਰੀ ਡਿਫਿਕਲਟ ਜੋਬ, ਬੜਾ ਕੰਪੀਟੀਸ਼ਨ ਹੈ ਕਿਉਂਕਿ ਪੈਸਾ ਆ ਗਿਆ। ਸੈਕੰਡਲੀ, you are under somebody. You have to be really a top professional umpire. That's the only when you can umpire. ਪਰ ਇੱਕ ਗੱਲ ਹੋਰ ਹੈ ਰਗਵੀਰ ਜੀ, ਤੁਸੀਂ ਦਸਤਾਰ ਨਾਲੋਂ ਦੁਨੀਆ ਵਾਚ ਕਰਦੀ ਹੈ ਉਹ ਗੇਮ ਵਿੰਬਲਡਨ ਸਪੈਸ਼ਲੀ। ਹਾਂਜੀ। ਇੱਕ ਤੁਸੀਂ ਮਿਸਟੇਕ ਕਰੋਗੇ, ਕਿੰਨੀ ਵੱਡੀ ਬਦਨਾਮੀ ਹੈ। ਯੂ ਕੈਨ ਨੈਵਰ ਪੁੱਟ ਇਟ ਰਾਈਟ ਅਗੇਨ। ਕਿਹਨੂੰ ਦੱਸੋਗੇ? ਦੇਖੋ ਜੀ, ਮੈਂ ਉਹੀ ਤੁਹਾਨੂੰ ਕਹਿਣਾ ਕਿ ਜੋ ਇਹ ਘਰੋਂ ਅਰਦਾਸ ਕਰਕੇ ਜਾਓਗੇ
ਤੇ ਗੁਰੂ ਮਹਾਰਾਜ ਤੁਹਾਡਾ ਖਿਆਲ ਰੱਖਦੇ ਨੇ। ਬਹੁਤ ਬੜੀ ਪਾਵਰ, ਬੜੀ ਵੱਡੀ ਪਾਵਰ ਹੈ। ਬੜੀ ਪਾਵਰ ਹੈ ਬਾਕੀ ਇਹਦੇ 'ਚ। ਸਾਨੂੰ ਸਾਡੇ ਗੁਰੂ ਗੋਬਿੰਦ ਸਿੰਘ ਜੀ ਇੱਕ ਤਾਜ ਦੇ ਕੇ ਗਏ ਨੇ। ਅਗਰ ਇਹ ਤੁਸੀਂ ਆਪਣੀ ਪੱਗ ਦੀ ਰਿਸਪੈਕਟ ਕਰੋਗੇ, ਇਹ ਪੱਗ ਇਜ਼ ਨਾਟ ਅ ਪੀਸ ਆਫ ਕਲੌਥ, ਇਟਸ ਅ ਕਰਾਊਨ ਫॉर ਯੂ। ਇਟਸ ਕਰਾਊਨ, ਤਾਜ ਹੈ। ਮੈਂ ਜਿਸ ਵੇਲੇ ਵੀ ਫਾਈਨਲ ਦੇ ਵਿੱਚ ਖੜਾ ਹੁੰਦਾ ਸੀ ਤੇ ਸਾਡੀ ਰਾਇਲ ਫੈਮਿਲੀ ਆ ਕੇ ਸਾਨੂੰ ਮਿਲਦੀ ਸੀ ਤੇ ਡਚਿਸ ਜਿਹੜੀ ਸੀਗੀ ਉਹ ਹਮੇਸ਼ਾ ਆ ਕੇ ਮੇਰਾ ਹੱਥ ਫੜ ਕੇ ਤੇ ਮੈਨੂੰ ਕਹਿੰਦੀ ਸੀ ਯੂ ਡੂ ਅ ਵੰਡਰਫੁਲ ਜੌਬ। ਕਿੰਨਾ ਫਖਰ ਹੁੰਦਾ ਚੀਜ਼ ਦੇ ਵਿੱਚ, ਬਹੁਤ ਫਖਰ ਹੈ ਚੀਜ਼ ਦਾ। ਬਾਕੀ ਅਗਰ ਤੁਸੀਂ ਸਮਝੋ ਕਿ ਸਪੈਸ਼ਲੀ ਮੈਂ ਡਚਿਸ ਦੀ ਗੱਲ ਕਰਦਾ, ਉਹ ਸਿਰਫ ਜਸਟ ਨਾਟ ਫॉर द ਨੇਮ ਸੇਕ, ਦੇ ਯੂਜ਼ ਟੂ ਵਾਚ ਐਵਰੀਥਿੰਗ ਕਿ ਇਹ ਬੰਦਾ ਕਿਸ ਤਰ੍ਹਾਂ ਦਾ ਕੰਮ ਕਰਦਾ, ਐਂਡ ਦੇ ਯੂਜ਼ ਟੂ ਪ੍ਰੇਜ਼ ਯੂ। ਪਰ ਇੱਕ ਗੱਲ ਹੋ ਰਹੀ ਹੈ, ਇੱਕ ਪ੍ਰੇਜ਼ ਕਰਨਾ, ਐਪਰੀਸ਼ੀਏਟ ਕਰਨਾ, ਹੱਥ ਮਿਲਾਉਣਾ ਬ੍ਰਿਟਿਸ਼ ਗਵਰਨਮੈਂਟ ਦੀ ਇੱਕ ਬੜੀ ਖਾਸੀਅਤ ਹੈਗੀ ਆ। ਜੋ ਤੁਸੀਂ ਕੀਤਾ ਉਹਨੂੰ ਸ਼ਾਬਾਸ਼ ਦੇਣ ਲਈ ਤੁਹਾਨੂੰ MBA ਦਿੱਤੀ ਗਈ ਹੈ, ਕੋਈ ਨਾ ਅਵਾਰਡ ਹੈਗਾ ਇੱਕ ਤਰ੍ਹਾਂ ਦਾ, ਜੇ ਤੁਸੀਂ ਅਰਨ ਕੀਤਾ ਹੈ, ਬੜੀ ਵੱਡੀ ਫਖਰ ਵਾਲੀ ਗੱਲ ਹੈ। ਦੇਖੋ ਜੀ, ਫਸਟ ਆਫ ਆਲ ਕਿ ਮੇਰਾ ਛੋਟਾ ਬੇਟਾ ਜਿਹੜਾ ਉਹਨੇ ਟੈਨਿਸ ਸੈਂਟਰ ਸ਼ੁਰੂ ਕੀਤਾ ਸੀ, ਉੱਥੇ ਹਰ ਕਿਸਮ ਦੇ ਲੋਕ ਆਉਂਦੇ ਸੀ, ਚਾਹੇ ਕਾਲੇ ਨੇ ਚਾਹੇ ਨੋ ਮੈਟਰ ਵਟ ਕਲਰ, ਤੇ ਉਹਨੇ ਬੜੇ ਅੱਛੇ ਪਲੇਅਰ ਪੈਦਾ ਕੀਤੇ ਇੱਥੇ, ਔਰ ਪਲੇਅਰ ਇਕੱਲੇ ਨਹੀਂ, ਕੋਚਿਸ ਵੀ। ਔਰ ਸਪੈਸ਼ਲੀ ਇੰਡੀਆ, ਮੈਂ ਆਲ ਇੰਡੀਆ ਟੈਨਿਸ ਐਸੋਸੀਏਸ਼ਨ ਨੂੰ ਰਿਪਰੈਜ਼ੈਂਟ ਕਰਦਾ ਹਲੇ ਵੀ। ਦੈਟ ਵਾਜ਼ ਐਨ ਆਨਰੀ ਪੋਜੀਸ਼ਨ ਗਿਵਨ ਟੂ ਮੀ। ਅਤੇ ਜਿੰਨੇ ਵੀ ਸਾਡੇ ਯੰਗਸਟਰ ਜੂਨੀਅਰਸ ਆਉਂਦੇ ਸੀ ਤੇ ਮੇਰਾ ਬੇਟਾ ਯੂਜ਼ ਟੂ ਹੈਲਪ ਦੈਮ ਆਊਟ। ਸੈਨੀਆ ਮਿਰਜ਼ਾ ਜਿਹੜੀ ਟੌਪ ਟੈਨਿਸ ਪਲੇਅਰ ਬਣੀ ਹੈ, ਉਹ ਸਾਡੇ ਇੱਥੇ ਟੈਨਿਸ ਕੋਰਟ 'ਤੇ ਤੋਂ ਸ਼ੁਰੂ ਹੋਈ ਹੈ। ਵੈਨ ਸ਼ੀ ਵਨ ਹਰ ਡਬਲਸ, ਉੱਥੋਂ ਉਹਦੀ ਲਾਈਫ ਸ਼ੁਰੂ ਹੋਈ ਹੈ। ਲੇਕਿਨ ਅਨਫੋਰਚੂਨੇਟਲੀ ਆਰ ਪੀਪਲ ਹੈਵ ਵੈਰੀ ਸ਼ਾਰਟ memories, they forget you. She became a top player. ਤੁਸੀਂ ਨਾ ਟਾਈਮ ਬੜੀ ਫਾਸਟ ਜਾ ਰਿਹਾ, ਬੜੀਆਂ ਹੋਰ ਗੱਲਾਂ ਕਰਨੀਆਂ, ਬਿਕੋਜ਼ ਮੇਰਾ ਦੇਖੋ, ਮੈਂ ਜਦੋਂ ਕਹਿੰਦਾ ਮੇਰਾ ਮਕਸਦ ਜਦੋਂ ਗੈਸਟ ਲੈ ਕੇ ਆਉਂਦਾ, ਇੱਕ ਕੋਸ਼ਿਸ਼ ਹੁੰਦੀ ਹੈ ਜਿਹੜੀ ਚੀਜ਼ ਪੁਰਾਣੀ ਹੈ ਨਾ ਉਹ ਖਤਮ ਨਹੀਂ ਹੋਣੀ ਚਾਹੀਦੀ, ਉਹ ਲੈਗੇਸੀ ਚੱਲਣੀ ਚਾਹੀਦੀ ਹੈ। ਹੁਣ ਸਾਡੀ ਇਹ ਜਿਹੜੀ ਹੈਗੀ ਆ ਚੇਨ ਟੁੱਟ ਗਈ ਹੈ। ਮੈਂ ਚਾਹਾਂਗਾ ਤੁਸੀਂ ਕੈਮਰੇ ਵੱਲ ਦੇਖ ਕੇ ਪਲੀਜ਼, ਜਿਹਦੇ ਵੀ ਯੰਗਸਟਰ ਤੁਸੀਂ ਘਰ ਬੈਠੇ ਹੋ, ਵਾਟ ਦੇ ਨੀਡ ਟੂ ਡੂ, ਵਾਟ ਦੇ ਕੈਨ ਡੂ, ਕਿ ਮੈਂ ਇਹ ਨਹੀਂ ਕਹਿੰਦਾ ਕਿ I don't know how you look at this, it's not a profession, it's a hobby ਵੀ ਤੁਸੀਂ ਕਹਿ ਸਕਦੇ ਹੋ ਇਹਨੂੰ, ਹੈ ਤੁਸੀਂ ਵਰਲਡ ਫੇਮਸ ਹੁੰਦੇ ਹੋ, ਸਪੈਸ਼ਲੀ ਕਿਉਂਕਿ ਤੁਸੀਂ ਦਸਤਾਰ ਬੰਨ੍ਹਦੇ ਹੋ। ਉਹ ਜਦੋਂ ਰਾਇਲ ਫੈਮਿਲੀ ਆਉਂਦੀ ਆ, ਕਿਸੇ ਨੂੰ ਹੱਥ ਮਿਲਾਉਂਦੀ ਹੈ ਨਾ, ਜਦੋਂ ਇੱਕ ਬੰਦਾ ਹਜ਼ਾਰਾਂ ਦੇ ਰਿਸ਼ਤੇਦਾਰ ਨੂੰ ਦੇਖਦੇ ਆ ਆਪਣੇ ਦਸਤਾਰ ਦੇ ਨਾਲ, ਉਹ ਹੋਰ ਤਰੀਕੇ ਨਾਲ ਤੁਹਾਨੂੰ ਮਿਲਦੇ ਨੇ, ਉਹਨਾਂ ਦੀ ਅਪਰੋਚ ਡਿਫਰੈਂਟ ਹੁੰਦੀ ਹੈ। ਦੇਖੋ ਜੀ, ਸਪੈਸ਼ਲੀ ਜਿਹੜੇ ਅੱਛੇ ਫੈਮਲੀਜ਼ ਤੋਂ ਹੈਗੇ ਨੇ ਇਹ ਲੋਕ, ਸਪੈਸ਼ਲੀ ਜਿਹੜੇ ਸਾਡੀ ਇੰਡੀਆ ਆਰਮੀ ਦੇ ਵਿੱਚ ਰਹੇ ਨੇ, ਇਹ ਲੋਕਾਂ ਨੂੰ ਸਾਡੇ ਸਰਦਾਰਾਂ ਬਾਰੇ ਬੜਾ ਪਤਾ ਹੈਗਾ। ਉਹਨਾਂ ਨੂੰ ਪਤਾ ਹੈ ਕਿ ਇਹ ਇੱਕ ਸਰਦਾਰ ਹੈ ਜਿਹੜਾ ਮੋਸਟ ਰਿਲਾਇਬਲ, ਓਨੈਸਟ ਹੈਗਾ ਤੁਹਾਡੇ ਨਾਲ। ਸਾਡੇ ਸਿੱਖਾਂ ਦੀ ਜਿਹੜੇ ਆਰਮੀ ਦੇ ਵਿੱਚੋਂ ਆਏ ਨੇ ਬ੍ਰਿਟਿਸ਼ ਆਫਿਸਰਸ ਵਗੈਰਾ, ਉਹਨਾਂ ਨੇ ਆਪਣੇ ਬੱਚਿਆਂ ਨੂੰ ਬੜਾ ਕੁਝ ਦੱਸਿਆ ਕਿ ਇਹ ਸਿੱਖ ਕੌਮ ਕਿਹੋ ਜਿਹੀ ਹੈਗੀ, ਕਿਉਂਕਿ ਉਹਨਾਂ ਨੇ ਸਿੱਖਾਂ ਦੇ ਨਾਲ ਕੰਮ ਕੀਤਾ ਔਰ ਉਹਨਾਂ ਨੇ ਦੇਖਿਆ ਕਿ ਸਿੱਖ ਬੜੀ ਦਲੇਰ ਕੌਮ ਹੈ ਔਰ ਬੜੀ ਇਮਾਨਦਾਰ ਕੌਮ ਹੈ। ਬਾਕੀ ਜਿਹੜਾ ਤੁਹਾਡਾ ਸਵਾਲ ਹੈ ਕਿ ਵੀ ਸਾਡੇ ਯੰਗਸਟਰ ਕਿਉਂ ਨੇ, ਦੇਖੋ ਸਾਡੇ ਯੰਗਸਟਰ ਅੱਜ ਬੜੀ ਵੱਡੀ ਪੋਜੀਸ਼ਨ 'ਤੇ ਪਹੁੰਚ ਗਏ ਨੇ। ਕੋਈ ਡਾਕਟਰ ਬਣ ਗਿਆ, ਕੋਈ ਟੌਪ ਲਾਇਰ ਬਣ ਗਿਆ, ਕੋਈ ਸਾਇੰਟਿਸਟ ਬਣ ਗਿਆ, ਮਤਲਬ ਇਹੋ ਪੋਜੀਸ਼ਨ 'ਤੇ ਪਹੁੰਚ ਗਏ ਨੇ। ਇਹ ਨਹੀਂ ਕਿ ਉਹ ਟੈਨਿਸ ਵਗੈਰਾ ਖੇਡਦੇ ਨੇ, ਗੋਲਫ ਖੇਡਦੇ ਨੇ, ਲੇਕਿਨ ਉਹ ਪ੍ਰੋਫੈਸ਼ਨਲ ਨਹੀਂ ਬਣਦੇ ਪਏ। ਦੇ ਡੋਂਟ ਟੇਕ ਐਜ਼ ਅ ਪ੍ਰੋਫੈਸ਼ਨ, ਕਿਉਂਕਿ ਦੇ ਗੋਨ ਵੈਲ ਅਬਵ ਇਟ, ਦੇ ਹੈਵ ਲੋਟ ਆਫ ਗੁੱਡ ਓਪਰਚੁਨਿਟੀਜ਼ ਇਨ ਲਾਈਫ। ਬੜਾ ਕੁਛ ਉਹ ਬਣ ਗਏ ਨੇ, ਮਤਲਬ ਟੌਪ ਡਾਕਟਰਸ ਨੇ, ਟੌਪ ਵਾਟ ਯੂ ਨੇਮ ਬਿਜ਼ਨਸਮੈਨ ਨੇ। ਅਗਰ ਦੇਖੋ ਇੱਥੇ ਸਾਡੇ ਲੋਕਾਂ ਨੇ ਕਿੰਨੇ ਵੱਡੇ ਬਿਜ਼ਨਸ ਖੋਲ੍ਹੇ ਹੋਏ ਨੇ, ਯੂ ਜਸਟ ਕਾਂਟ ਇਮੈਜਿਨ। ਪਰ ਵੀਰ ਜੀ, ਹੁਣ ਤੁਸੀਂ ਮੈਂ ਥੋੜ੍ਹਾ ਜਿਹਾ ਤੁਹਾਡੀ ਗੱਲਾਂ 'ਚ ਫਿਰ ਗੱਲ ਪਕੜ ਲਿਆ, ਬੜਾ ਅੱਛਾ ਤੁਸੀਂ ਕਿਹਾ, ਬੜੇ ਟੌਪ 'ਤੇ ਪਹੁੰਚ ਗਏ, ਬੜੇ ਹਾਈ ਪ੍ਰੋਫੈਸ਼ਨਲ ਬਣ ਗਏ ਨੇ, ਅਤੇ ਇਹਨਾਂ ਦੇ ਕੰਮਾਂ ਨੂੰ ਅੰਪਾਇਰ ਜਾਂ ਲਾਈਨਸਮੈਨ ਨੂੰ ਤੁਸੀਂ ਥੱਲੇ ਦੇਖਦੇ ਹੋ। ਹੁਣ ਇਟਸ ਸਪੋਰਟਸ ਨਾ, ਸਪੋਰਟਸ ਹੋ ਗਈ, ਨਹੀਂ ਥੱਲੇ ਦੇਖਣ ਦੀ ਗੱਲ ਨਹੀਂ ਹੈ। ਇਹ ਹੈ ਕਿ ਦੇਖੋ,
ਇਹਦੇ 'ਚ ਬੜਾ ਟਾਈਮ ਕੰਜ਼ਿਊਮ ਕਰਨਾ ਪੈਂਦਾ ਕਿਸੇ ਚੀਜ਼ ਵਿੱਚ ਵੀ ਕਿਸੇ 'ਚ ਐਨੀਥਿੰਗ ਹੁਣ ਯੂ ਵਾਂਟ ਟੂ ਦੇਖੋ ਡੂ ਅੱਜ ਤੁਸੀਂ ਐਕਸਪੈਕਟ ਕਰੋ ਕਿ ਜਿਹੜੇ ਕੁਆਲੀਫਾਈਡ ਬੱਚੇ ਹੈਗੇ ਨੇ ਡਾਕਟਰ ਹੈਗੇ ਨੇ ਜਾਂ ਲਾਇਰ ਹੈਗਾ ਹੈ, ਜਾਂ ਕੋਈ ਹੋਰ ਪ੍ਰੋਫੈਸ਼ਨ ਦੇ 'ਚ ਹੈਗਾ ਫਾਈਨੈਂਸ 'ਚ ਹੈਗਾ ਜਾਂ ਕੁਛ, ਉਹਨਾਂ ਕੋਲ ਟਾਈਮ ਨਹੀਂ ਹੈਗਾ। ਸਾਨੂੰ ਜਦੋਂ ਅਸੀਂ ਕੀਤਾ ਸਾਨੂੰ 28 days in a year we had to give on grass court। ਸੋ ਇਹ ਬੜੀ ਵੱਡੀ ਸੈਕਰੀਫਾਈਸ ਹੁੰਦੀ ਸੀ ਕਿਉਂਕਿ ਮੈਂ ਆਪਣਾ ਬਿਜ਼ਨਸ ਖੁਦ ਦਾ ਕਰਦਾ ਸੀ, ਸੋ ਆਈ ਕੁਡ ਅਫੋਰਡ ਇਟ। ਲੇਕਿਨ ਬੜਾ ਮੁਸ਼ਕਿਲ ਅੱਜ ਬੱਚਿਆਂ ਵਾਸਤੇ ਕਰਨਾ। ਮੈਂ ਬੱਚਿਆਂ ਨੂੰ ਕਹਾਂ, ਬੱਚੇ ਸਾਡੇ ਟੱਚਵੁੱਡ ਕਾਫੀ ਸਪੋਰਟਸ ਵਿੱਚ ਗਏ ਨੇ, ਕੋਈ ਗੋਲਫ ਵਿੱਚ ਹੈ, ਕੋਈ ਟੈਨਿਸ ਵਿੱਚ ਹੈ, ਕੋਈ ਹਾਕੀ ਵਿੱਚ ਹੈਗਾ। ਦੇ ਆਲ ਪਲੇ ਸਪੋਰਟਸ ਐਜ਼ ਏ ਹੌਬੀ। ਪਰ ਜੀ ਸੀ ਜਦੋਂ ਤੁਸੀਂ ਮੈਂ ਨਹੀਂ ਕਹਿੰਦਾ ਕਿ ਯਾਰ ਤੁਸੀਂ ਡਿਗਰੀਆਂ ਲੈਣੇ ਖਰਾਬ, ਆਮ ਨੋਟ ਸੇਇੰਗ ਦੇयर इज ਐਨੀਥਿੰਗ ਰੋਂਗ ਵਿਦ ਦੈਟ। ਬੜੀ ਅੱਛੀ ਗੱਲ ਹੈ, ਪੜ੍ਹੇ ਲਿਖੇ ਹੋ, ਅੱਛੇ ਤੁਸੀਂ ਜੋਬਾਂ 'ਤੇ ਹੁੰਦੇ ਹੋ, ਰਿਪਰੈਜ਼ੈਂਟ ਕਰਦੇ ਹੋ ਆਪਣੇ ਕੰਟਰੀ ਨੂੰ, ਆਪਣੇ ਮੁਲਕ ਨੂੰ, ਆਪਣੇ ਕਮਿਊਨਿਟੀ ਨੂੰ। ਇਟ ਡਜ਼ ਨਾਟ ਬ੍ਰਿੰਗ ਯੂ ਇਨਟੂ ਲਾਈਮਲਾਈਟ, ਇਟ ਡਜ਼ ਨਾਟ ਬ੍ਰਿੰਗ ਯੂ ਐਕਨੋਲੇਜਮੈਂਟ ਫਰੋਮ ਦੀ ਵਾਈਡਰ ਕਮਿਊਨਿਟੀ। ਸਮਝ ਗਏ ਨਾ ਮੇਰੀ ਗੱਲ? ਤੁਸੀਂ ਮਲਟੀ ਮਿਲੀਅਨਰ ਹੋ, ਤੁਹਾਡੀ ਬੜਾ ਨਾਮ ਹੈਗਾ ਥੋੜ੍ਹੇ ਚੰਦ ਲੋਕਾਂ ਦੇ ਵਿੱਚ। ਹੁਣ ਤੁਸੀਂ ਸਿੰਪਲ ਗੱਲ ਸੀਗੇ, ਤੁਸੀਂ ਲਾਈਨਸਮੈਨ ਕਹਿ ਲਓ, ਬੜਾ ਸਿੰਪਲ ਜਿਹਾ ਕੰਮ ਹੈਗਾ। ਸਿੰਪਲ ਇਨ ਸੈਂਸ ਲੋਕੀ ਉਹਨੂੰ ਛੋਟਾ ਸਮਝਦੇ ਨੇ। ਮੈਂ ਤੁਹਾਡਾ ਪੜ੍ਹਿਆ ਲਿਖਿਆ, ਮੈਂ ਲਾਈਨਸਮੈਨ ਕਿੱਦਾਂ ਬਣ ਸਕਦਾ? ਯਾਰ ਸਾਰੀ ਦੁਨੀਆ ਕਿਹੜੀ ਕੰਟਰੀ 'ਚ ਤੁਹਾਨੂੰ ਦੇਖਿਆ ਜਾ ਰਿਹਾ ਕਮਿਊਨਿਟੀ ਤਾਂ ਇਹ ਤੁਸੀਂ ਆਪਣੀ ਪੜ੍ਹਾਈ 'ਤੇ ਉਹ ਜਿਹੜਾ ਸੀਨ ਹੈਗਾ ਤੁਸੀਂ ਉਹਨੂੰ ਕੰਪੇਅਰ ਨਹੀਂ ਕਰ ਸਕਦੇ। ਦੇਖੋ ਪਾਲੀ ਜੀ, ਲਾਈਨਸਮੈਨ ਕੋਈ ਛੋਟਾ ਕੰਮ ਨਹੀਂ ਸੀ, ਮੈਂ ਉਹੀ ਕਹਿ ਰਿਹਾ ਨਾ, ਬੜਾ ਮੁਸ਼ਕਲ ਕੰਮ ਸੀ। ਹਾਂ, ਔਰ ਇਹਦੇ ਉੱਪਰ ਅਗਰ ਇੱਕ ਟੈਨਿਸ ਹੀ ਸਪੋਰਟਸ ਹੈ ਜਿੱਥੇ ਇੱਕ ਤੁਸੀਂ ਚੇਅਰ ਅੰਪਾਇਰ ਦੇਖਦੇ ਹੋ ਅਤੇ ਐਟਲੀਸਟ 7-8 ਲਾਈਨਸਮੈਨ ਔਨ ਦਾ ਸੇਮ ਕੋਰਟ ਦੇਖਦੇ ਹੋ। ਹਾਂ, ਹੋਰ ਕਿਸੇ ਸਪੋਰਟਸ ਵਿੱਚ ਐਸਾ ਨਹੀਂ ਹੈਗਾ ਕਿਉਂਕਿ ਇੱਕ ਲਾਈਨਸਮੈਨ ਇੱਕ ਲਾਈਨ ਵਾਚ ਕਰਦਾ। ਬੜਾ ਮੁਸ਼ਕਿਲ ਹੈ, ਬੜਾ ਕੌਨਸਨਟਰੇਟ ਕਰਨਾ ਪੈਂਦਾ। ਹੁਣ ਠੀਕ ਹੈ ਹਾਕਾਈ ਵਗੈਰਾ ਆ ਗਈ ਹੈ, ਲੇਕਿਨ ਜੋ ਤੁਹਾਡੀ ਹਿਊਮਨ ਬੀਇੰਗ ਦੀ ਆਈ ਹੈ ਨਾ, ਉਹਨੂੰ ਕੋਈ ਅਗਰ ਤੁਸੀਂ ਕੌਨਸਨਟਰੇਟ ਕਰਕੇ ਕਰ ਰਹੇ ਹੋ, ਨਥਿੰਗ ਇਨ ਦਾ ਵਰਲਡ ਕੈਨ ਟੱਚ ਇਟ। ਯਾਰ ਵਰਲਡ ਕਲਾਸ ਪਲੇਅਰ ਆਉਂਦੇ ਨੇ, ਸੀਨੀਅਰ ਪਲੇਅਰ ਆਉਂਦੇ ਨੇ, ਤੁਸੀਂ ਉੱਥੇ ਇੱਕ ਗਲਤ ਅਲਾਈਨਮੈਂਟ ਨੂੰ ਰੀਡਿੰਗ ਦੇ ਦਿਓ, ਯੂ ਨੋ ਕਿੰਨੀ ਬੇਇੱਜ਼ਤੀ ਦੀ ਗੱਲ ਹੈ, ਔਰ ਕਿੰਨੀ ਉਹ ਜ਼ਬਰਦਸਤ ਉਹਦੇ 'ਤੇ ਚਰਚਾ ਹੋਏਗੀ ਉਹਦੇ ਉੱਪਰ। ਦੇਖੋ ਜੀ, ਮੈਂ ਉਹੀ ਤੁਹਾਨੂੰ ਕਿਹਾ ਕਿ ਮੈਂ ਜਦੋਂ ਆਪਣਾ ਇਹ ਕੰਮ ਕੀਤਾ ਮੈਂ ਓਨੈਸਟੀ ਨਾਲ ਕੀਤਾ। ਮੈਂ ਨਹੀਂ ਦੇਖਿਆ ਕਿ ਮੈਕਨਰੋ ਟੌਪ ਪਲੇਅਰ ਇਨ ਦਾ ਵਰਲਡ ਹੈ ਅਤੇ ਦੂਸਰਾ ਪਲੇਅਰ ਇਜ਼ ਮੇ ਬੀ ਨੰਬਰ 10 or 15 ਇਨ ਦਾ ਵਰਲਡ। ਮੇਰੇ ਵਾਸਤੇ ਸਾਰੇ ਇਕੁਅਲ ਸੀ, ਇਸੇ ਕਰਕੇ ਉਹ ਮੇਰੀ ਇੰਨੀ ਰਿਸਪੈਕਟ ਕਰਦੇ ਸੀ। ਔਰ ਦੇयर ਵਾਜ਼ no player, and especially the English players, they would love me to be on their court, on their match, क्योंकि they knew that I was very fair and the calls, I'm a human being, I might have made mistakes, but they used to look on their coach and the coach used to always nod to them कि ਇਹ call ਠੀਕ ਹੈਗਾ। ਆਈ ਹੋਪ ਕੋਈ ਵੀ ਜਿੱਥੇ ਬੈਠੇ ਨੇ ਆਪਣੇ ਯੰਗਸਟਰਸ, ਜ਼ਰੂਰੀ ਨਹੀਂ ਯੰਗਸਟਰਸ, ਵੱਡਾ ਵੀ ਕੋਈ ਬੰਦਾ ਹੋਵੇ ਕਿਸੇ ਵੀ ਤਰੀਕੇ ਨਾਲ ਸਪੋਰਟਸ ਇੰਟਰਸਟ ਰੱਖਦੇ ਹੋ, ਜੇ ਤੁਸੀਂ ਕਿਸੇ ਪੁੱਛੋ ਮੈਂ ਟਾਈਮ ਪਾਸ ਕਰਦਾ, ਯੂ ਨੋ ਦੈਟ ਇਜ਼ ਨੋਟ ਅ ਲਾਈਫ। ਤੁਸੀਂ ਕੁਛ ਨਾ ਕੁਛ ਕਰੋ, ਗੋ ਇਨ ਟੂ ਦਿਸ ਫੀਲਡ। ਤੁਸੀਂ ਆਪਣੇ ਟੈਨਿਸ ਐਸੋਸੀਏਸ਼ਨ ਨੂੰ ਜੁਆਇਨ ਕਰਕੇ ਡੂ ਵਾਟ ਐਵਰ ਯੂ ਨੀਡ ਟੂ ਡੂ, ਕੁਛ ਨਾ ਕੁਛ ਕਰੋ, ਕਿਸੇ ਦਾ ਨਾਮ ਹੋਏਗਾ ਯਾਰ। I want to encourage youngsters to go into sports। ਨਾ ਤਾਂ ਅਸੀਂ ਪੋਲੀਟਿਕਸ ਬੜਾ ਇੰਟਰਸਟ ਲੈਂਦੇ ਹਾਂ, ਨਾ ਅਸੀਂ ਬ੍ਰਿਟਿਸ਼ ਫੋਰਸ 'ਚ ਜਾਂਦੇ ਹਾਂ, ਨਾ ਅਸੀਂ ਸਪੋਰਟਸ 'ਚ ਜਾਂਦੇ ਹਾਂ। ਦੇਖੋ ਜੀ, ਸਾਰਿਆਂ ਨਾਲੋਂ ਵੱਡੀ ਚੀਜ਼ ਹੈ ਸਪੋਰਟਸ ਵਿੱਚ ਸਾਡੇ ਬੱਚੇ ਖੇਡਦੇ ਜ਼ਰੂਰ ਨੇ। ਸਾਨੂੰ ਜਿਹੜੀ ਚੀਜ਼ ਵਿੱਚ ਅਸੀਂ ਇਹ ਮੁਲਕ 'ਚ ਰਹਿੰਦੇ ਹਾਂ, ਸਾਨੂੰ ਜਾਸਤੀ ਪੋਲੀਟਿਕਸ ਵਿੱਚ ਜਾਣਾ ਚਾਹੀਦਾ। ਵੀ ਸ਼ੁੱਡ ਗੈਟ ਮੋਰ ਇਨਵੋਲਵਡ ਇਨ ਪੋਲੀਟਿਕਸ ਲਾਈਕ ਦ ਜੂ ਕਮਿਊਨਿਟੀ। ਕਿੰਨੇ ਪੋਲੀਟਿਕਸ ਨੇ। ਚਲੋ ਕੋਈ ਮੇਰੇ ਵਰਗਾ ਬੰਦਾ ਬਹੁਤਾ ਹੁਸ਼ਿਆਰ ਨਹੀਂ ਹੈਗਾ, ਤੁਸੀਂ ਸਪੋਰਟਸ ਤਾਂ ਕਰ ਸਕਦੇ ਹੋ ਨਾ, ਉੱਥੇ ਕੋਈ ਡਿਗਰੀ ਨਹੀਂ ਚਾਹੀਦੀ। ਤੁਹਾਡੀ ਗੱਲ ਠੀਕ ਹੈ, ਕੋਈ ਚਾਹੀਦੀ ਨਹੀਂ। ਤੁਸੀਂ ਮੈਂ ਜਿਸ ਤਰ੍ਹਾਂ ਤੁਹਾਨੂੰ ਕਿਹਾ ਕਿ ਸਾਡੇ ਯੰਗਸਟਰਸ ਨੂੰ ਆਰਮੀ 'ਚ ਜਾਣਾ ਚਾਹੀਦਾ ਹੈ, 에ਅਰ ਫੋਰਸ 'ਚ ਜਾਣਾ ਚਾਹੀਦਾ ਹੈ। ਯਾਰ ਮੈਂ ਮੇਰੇ ਦਿਲ ਦੀਆਂ ਗੱਲਾਂ ਤੁਸੀਂ ਕਹਿ ਰਹੇ, ਮੈਂ ਵੀ ਸ਼ਾਇਦ ਲਫ਼ਜ਼ ਕਹਿਣਾ ਨਾ, ਮੈਂ ਸ਼ੋ ਮੇਰੇ ਸਾਰੇ ਬੇਸ ਇਹਦੇ ਉੱਪਰ ਹੁੰਦੇ ਨੇ। ਮੈਂ ਮੇਜਰ, ਲੈਫਟੀਨੈਂਟ, ਤੁਸੀਂ ਗੱਲ ਕਰੋ ਕਰਨਲ ਵਗੈਰਾ, 에ਅਰ ਫੋਰਸ ਦੇ ਪਾਇਲਟ ਲੈ ਕੇ ਆਉਂਦਾ ਤਾਂ ਕਿ ਲੋਕਾਂ ਨੂੰ ਆਪਣੇ ਬੱਚੇ ਦੇਖ ਕੇ ਇਨਕਰੇਜ ਹੋਣ। ਕੋਈ ਨਾ ਕੋਈ ਬੰਦਾ ਉੱਠ ਕੇ ਕਵੇ ਮੈਂ ਅਕਾਲ ਚੈਨਲ ਦੇ ਪ੍ਰੋਗਰਾਮ ਦੇਖਿਆ ਸੀ ਅਤੇ ਬਾਅਦ ਮੈਂ ਪਾਇਲਟ ਬਣ ਗਿਆ, 에ਅਰ ਫੋਰਸ ਦਾ ਮੈਂ ਇਹ ਬਣ ਗਿਆ। ਬੜੀ ਇੱਜ਼ਤ ਆ, ਬੜਾ ਮਾਣ ਆ ਉਹਦੇ ਵਿੱਚ ਯਾਰ। ਦੇਖੋ ਮੇਰੇ ਫਾਦਰ ਇਨ ਲੋ
was the first Indian officer to command British troops in India. I come from that family. So I feel very proud जिस वेले मैं कि अपना सरदार इत्थे देखदा from the army या from Air Force. I feel very proud. ਤੇ ਮੈਂ ਚਾਹੁੰਦਾ ਕਿ ਸਾਡੇ ਬੱਚੇ they are well educated, keep the education there, but try and get involved in politics and also get involved into Air Force, Army, Navy and all that. Any British forces. Any ਕਿਸੇ British ਵੀ forces, forces. because we are highly respected, and especially the British officers who have worked in India, they have a tremendous respect for you as Sikhs. So ਟਾਈਮ ਬੜੀ ਫਾਸਟ ਜਾ ਰਿਹਾ ਭਾਜੀ ਮੈਂ ਥੋੜਾ ਸ਼ੁਕਰਾਨਾ ਵੀ ਕਰਾਂਗਾ ਮੈਂ ਉਮੀਦ ਰੱਖਦਾ ਤੁਹਾਨੂੰ ਅੱਛਾ ਲੱਗਿਆ ਹੋਵੇਗਾ ਬਾਅਦ ਵਿੱਚ ਨੈਕਸਟ ਵੀਕ ਮੈਂ ਥੋੜਾ ਜਿਹਾ ਤੁਹਾਨੂੰ ਦੱਸ ਦਵਾਂ ਮੇਰੇ ਪਾਸ ਡਾਕਟਰ ਕਮਲ ਹੋਟੀ ਐਕਸਪਰਟ ਇਨ ਅਲਜ਼ਾਈਮਰਸ ਡਿਜ਼ੀਜ਼ ਦੇ ਵਿੱਚ ਬੜਾ ਇੰਪੋਰਟੈਂਟ ਡਿਜ਼ੀਜ਼ ਹੈਗੀ ਬੜਾ ਥੋੜੀ ਨੌਲੇਜ ਹੈ ਤੁਹਾਨੂੰ ਇਸ ਬਿਮਾਰੀ ਬਾਰੇ ਬੜੀ ਐਕਸਪਰਟ ਹੈਗੀ ਹੈ ਕਮਲ ਹੋਟੀ ਡਾਕਟਰ ਉਹਨਾਂ ਨੂੰ ਨੈਕਸਟ ਵੀਕ ਲੈ ਕੇ ਆਵਾਂਗਾ ਪਲੀਜ਼ ਸਟੇ ਟਿਊਨਡ ਇਨ ਨੈਕਸਟ ਵੀਕ ਐਜ਼ ਵੈਲ ਨੈਕਸਟ ਮੰਡੇ ਤੇ ਭਾਜੀ ਹੋਰ ਥੋੜਾ ਬਹੁਤਾ ਕੀ ਕਹਿਣਾ ਚਾਹੁੰਦੇ ਬਿਕੋਜ਼ ਮੈਨੂੰ ਤੁਹਾਡਾ ਬੁਲਾਉਣ ਦਾ ਮਕਸਦ ਹੈਗਾ ਟੂ ਹਾਈਲਾਈਟ ਯੂ ਵਾਟ ਯੂ ਡਨ ਜਦੋਂ ਕਿ ਹਾਲੀ ਲੋਕ ਕੋਸ਼ਿਸ਼ ਕਰਦੇ ਸੀਗੇ ਨੌਕਰੀਆਂ ਲੱਭਣ ਦੀ ਸੈਟਲ ਹੋਣ ਦੀ ਤੁਸੀਂ ਹਿਸਟਰੀ ਬਣਾਈ ਆਪਣਾ ਨਾਮ ਬਣਾਇਆ ਸਿੱਖਾਂ ਦਾ ਨਾਮ ਤੁਸੀਂ ਬਣਾਇਆ ਦੇਖੋ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਥੈਂਕ ਯੂ ਫॉर ਕਾਲਿੰਗ ਮੀ ਮਾਈ ਪਲੇਜ਼ਰ ਔਰ ਮੇਨ ਏਮ ਵਾਈ ਸੀ ਕਿ ਸਾਡੇ ਯੰਗਸਟਰਸ ਨੂੰ ਦੱਸਣ ਵਾਸਤੇ ਕਿ ਇੱਕ ਪੱਗ ਨਾਲ ਤੁਸੀਂ ਬੜੀ ਬੜੀ ਜਗ੍ਹਾ ਤੇ ਪਹੁੰਚ ਸਕਦੇ ਹੋ ਬਾਕੀ ਇੱਕ ਪੱਗ ਦੀ ਅਗਰ ਇੱਜ਼ਤ ਕਰੋਗੇ ਸਾਰੀ ਦੁਨੀਆ ਇੱਜ਼ਤ ਕਰੇਗੀ ਮੈਂ ਜਦੋਂ ਕੀਨੀਆ ਦੀ ਸੀ ਉਦੋਂ ਦਾ ਫੇਮਸ ਐਕਟਰ ਸਾਡਾ ਸੁਨੀਲ ਦੱਤ ਸੀ ਉਹ ਵਿਸਾਖੀ ਦੇ ਦਿਨ ਉੱਥੇ ਆਇਆ ਸੀ ਤੇ ਉਹ ਮੇਰੀ ਪੱਗ ਬਣ ਕੇ ਗਿਆ ਸੀ ਐਂਡ ਹੀ ਟਰੈਵਲਡ ਵਿਦ ਮਾਈ ਟਰਬਨ ਔਰ ਮੈਂ ਜਦੋਂ ਵੀ ਬੰਬੇ ਜਾਂਦਾ ਸੀ ਉਹਨੇ ਮੇਰੀ ਪੱਗ ਸ਼ੋਕੇਸ 'ਚ ਰੱਖੀ ਸੀ ਕੀ ਬਾਤ ਹੈ ਭਾਜੀ ਸੋ ਮੇਰੇ ਕਹਿਣ ਦਾ ਮਕਸਦ ਹੈ ਕਿ ਕਿਸੇ ਰਿਲੀਜਨ ਦੀ ਤੁਸੀਂ ਬੌਂਡ ਹੋ ਉਹਨੂੰ ਰਿਸਪੈਕਟ ਕਰੋ ਭਾਜੀ ਥੈਂਕ ਯੂ ਸੋ ਮਚ ਟਾਈਮ ਇਜਾਜ਼ਤ ਨਹੀਂ ਦੇ ਰਿਹਾ ਪਲੀਜ਼ ਮੈਨੂੰ ਕਾਲ ਕਰਿਆ ਕਰੋ ਫੀਡਬੈਕ ਦਿਆ ਕਰੋ ਆਪਣੇ ਪ੍ਰੋਗਰਾਮ ਦਾ ਅੱਛਾ ਮਾੜਾ ਤੁਸੀਂ ਥੋੜਾ ਬਹੁਤਾ ਕ੍ਰਿਟਿਸਾਈਜ਼ ਵੀ ਕਰੋਗੇ ਮੈਂ ਸੱਚੀ ਕਹਿੰਦਾ ਮੈਂ ਬੁਰਾ ਨਹੀਂ ਕਿਉਂਕਿ ਦਿਸ ਇਜ਼ ਹਾਊ ਯੂ ਲਰਨ ਅਗਰ ਬੁਰੇ ਹਮੇਸ਼ਾ ਅੱਛਾ ਕਹਿੰਦੇ ਰਹੋ ਤੇ ਨੈਕਸਟ ਵੀਕ ਫਿਰ ਮੈਂ ਦੱਸਿਆ ਸੀ ਡਾਕਟਰ ਕਮਲ ਹੋਟੀ ਆਏਗੀ ਅਲਜ਼ਾਈਮਰ ਡਿਜ਼ੀਜ਼ ਬਾਰੇ ਗੱਲ ਕਰਾਂਗੇ ਆਪਾਂ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ